सत श्री अकाल जी, स्वागत सारे का स्टूडेंट वीज़ा संबंधी खास प्रोग्राम देश प्रदेश लाइव दे विच। हर रोज़ साड़ी कोशिश यही रहिंदी है, जिहड़े दर्शक साडे नाल शुरू तो जुड़ते हैं जानते हैं भी स्टूडेंट वीज़ा संबंधी जिहड़ी भी स्टूडेंट दे मन दे विच कन्फ्यूजनस ने, कोई भी डाउट्स ने, उन्होंने क्लीयर करने की इस शो दे थ्रू कोशिश की जाती है। उहदे लई हर रोज़ एक एक्सपर्ट नूं सद्दा दिता जांदा, जिहड़े कि थोड़े रूबरू होकर थोड़े पहुँचे साडे तक सवाल या उन्होंने तक सवालों का जवाब देने की कोशिश की जाती है। क्योंकि हर तरह का जिहड़ा मैं कहूँगा एडवरटाइजमेंट के जरिए नॉलेज जिहड़ी पहुँच रही है स्टूडेंट तक, वो अधूरी है। कितना ना कि एडवरटाइजमेंट के दूसरा पहलू नज़र नहीं आता जो कि जानना जरूरी है स्टूडेंट लिए। असं वो कोशिश करते हैं शो के थोड़े ना साझा करिए। अज भी इस कोशिश के तहत एक एक्सपर्ट कंपनी के जिहड़े एक्सपर्ट डायरैक्टर साडे नाल जुड़े ने, पहले उन्होंने थोड़ा रूबरू करा दईए, उन्होंने इंटरव्यू करा दईए। उन्हें जी चाम्स एजुकेशन एंड इमीग्रेशन सर्विसिज प्राइवेट लिमिटेड तो राहुल पदका जी जिहड़े कि एम डी ने, उत्थे दे पहले स्वागत कर दईए उन्होंने। राहुल जी बहुत बहुत स्वागत। हाँ जी, थैंक यू जी, सत श्री अकाल जी। सो अज कोशिश करांगे जी, चाम्स इमीग्रेशन तो साडे नाल गैस्ट मौजूद ने, तो सारे ही जानते हैं जिहड़े पिछले 8-9 वरिया तो चाम्स स्टूडेंट वीज़ा संबंधी अपने एक्सपर्टाइज अपने एक्सपीरियंस सद के स्टूडेंट को सर्विसिज देता आ रहा है। चाहे वह कैनेडा जाने वाला स्टूडेंट है, चाहे न्यूजीलैंड जाने वाला स्टूडेंट है, चाहे आस्ट्रेलिया जाने वाला स्टूडेंट है, हर तरह की सर्विसिज इन्हों वालों दी जाएँ। अज भी इन सर्विसिज बारे, स्टूडेंट वीज़ा द रिक्वायरमेंट्स बारे गल करांगे। शुरुआत करते हैं पंजाबियों की खासकर डेस्टिनेशन, ड्रीम डेस्टिनेशन जिन्हों कही कैनेडा, मैं कहूँगा जिन्हों लैके ड्रीम डेस्टिनेशन उत्सुक रहिंदा पंजाबी, पर कन्फ्यूज ही होना है वो रिक्वायरमेंट्स लैके जिस हिसाब से रिफ्यूजल देखने को मिल रही है, मेरे ख्याल समझ नहीं पा रहा एस पी पी प्रोग्राम को। की कहना राहुल जी ये बारे जो रिफ्यूजल देखते हैं कैनेडा दी? हाँ जी, ये बिल्कुल रिफ्यूजल जोड़े है, असी इस बार मतलब कि जोड़े देखे है, उहदे विच काफ़ी स्टूडेंट्स जिहड़े अपने केस लेके आए हैं, उहदे विच छोटी छोटी चीज़ा हैगियां जिहड़ी उन्हां नूं फॉर्म्स जिस तरह बच्चों के जिहड़े सीगे उह थोड़े ठीक तरह नहीं भरे गए सीगे, ते कोई इनफॉर्मेशन रिलेटिड उन्हां दे कोई वर्क एक्सपीरियंस या छोटी मोटी चीज़ा जिहड़ी हैगियां ਉਹ ਉਹਨਾਂ ਦੀਆਂ ਪੂਰੀ ਨਹੀਂ ਸੀਗੀਆਂ। ਇਹ ਪੂਰੀਆਂ ਕਰਨੀ ਜ਼ਿੰਮੇਵਾਰੀ ਕਿਹਦੀ ਬਣਦੀ? ਕਿਉਂਕਿ ਇੱਕ ਜਦੋਂ ਸਟੂਡੈਂਟ ਪਲੱਸ ਟੂ ਕਰਕੇ ਹਟਿਆ ਉਹਨੂੰ ਨੌਲੇਜ ਨਹੀਂ ਹੈ, ਐਕਸਪੀਰੀਅੰਸ ਨਹੀਂ ਹੈ, ਤਾਂ ਹੀ ਉਹ ਇੱਕ ਕੰਸਲਟੈਂਟ ਕੋਲ ਵਿਸ਼ਵਾਸ ਕਰਕੇ ਜਾਂਦਾ। ਫਿਰ ਜਦੋਂ ਰਿਫਿਊਜ਼ਲ ਦੇਖਦੇ ਆ, ਫਾਰਮ ਨਹੀਂ ਠੀਕ ਭਰਿਆ, ਕਦੀ ਕੋਰਸ ਮਿਸਮੈਚ ਹੋ ਗਿਆ, ਰੈਲੇਵੈਂਟ ਕੋਰਸ ਨਹੀਂ ਦਵਾਇਆ, ਇਹ ਗਲਤੀਆਂ ਸਟੂਡੈਂਟ ਦੀਆਂ ਕਿੱਥੇ ਗਿਣਦੇ ਹੋ? ਇਹ ਜੀ ਮਤਲਬ ਕਿ ਹੁਣ ਇਹਦੇ ਵਿੱਚ ਸਭ ਤੋਂ ਪਹਿਲੀ ਚੀਜ਼ ਇਹੀ ਹੈ ਕਿ ਇੱਕ ਸਟੂਡੈਂਟ ਨੂੰ ਪਹਿਲਾਂ ਬੜੇ ਧਿਆਨ ਨਾਲ ਆਪਣਾ ਜਿਹੜਾ ਕੰਸਲਟੈਂਟ ਆ ਉਹਨੂੰ ਚੁਣਨਾ ਚਾਹੀਦਾ, ਉਹਨੂੰ ਦੇਖਣਾ ਚਾਹੀਦਾ ਕਿ ਕੰਸਲਟੈਂਟ ਨੂੰ ਕਿੰਨਾ ਕੁ ਐਕਸਪੀਰੀਅੰਸ ਹੈਗਾ ਇਸ ਫੀਲਡ ਵਿੱਚ। ਔਰ ਚਾਮਸ ਐਜੂਕੇਸ਼ਨ ਸਾਡੀ ਕੰਪਨੀ ਦੀ ਇਹੀ ਖਾਸੀਅਤ ਹੈ ਕਿ ਅਸੀਂ ਆਪਣੇ ਲੈਵਲ 'ਤੇ ਵੀ ਸਾਰੀ ਫਾਈਲਾਂ ਬਹੁਤ ਚੰਗੀ ਤਰ੍ਹਾਂ ਅਸੀਂ ਚੈੱਕ ਕਰਦੇ ਹਾਂ, ਤਾਂ ਹੀ ਅਸੀਂ ਐਮਬੈਸੀ ਕੋਲ ਫਿਰ ਭੇਜਦੇ ਹਾਂ ਉਹਨੂੰ। ਕੰਸਲਟੈਂਟ ਧਿਆਨ ਨਾਲ ਚੂਜ਼ ਕਰਨਾ ਚਾਹੀਦਾ, ਇਹ ਬਹੁਤ ਵਾਰੀ ਸਟੂਡੈਂਟ ਤੱਕ ਇਹ ਗੱਲ ਪਹੁੰਚਾਈ ਗਈ, ਇੱਕ ਬੇਨਤੀ ਵੀ ਕੀਤੀ ਜਾਂਦੀ ਹੈ ਕਿ ਜਿਹੜਾ ਕੰਸਲਟੈਂਟ ਹੈ ਉਹ ਪਹਿਲਾ ਸਟੈਪ ਹੈ ਤੁਹਾਡੇ ਸੁਪਨਿਆਂ ਦਾ। ਚਾਮਸ ਇਮੀਗ੍ਰੇਸ਼ਨ ਪਿਛਲੇ 8-9 ਵਰਿਆਂ ਤੋਂ ਤੁਹਾਡੇ ਨਾਲ ਜਿਹੜਾ ਆਪਣਾ ਐਕਸਪੀਰੀਅੰਸ ਆਉਂਦਾ ਕਰਦਾ ਆ ਰਿਹਾ, ਅੱਜ ਜਦੋਂ ਕੈਨੇਡਾ ਦੀ ਗੱਲ ਸ਼ੁਰੂ ਕਰਨ ਲੱਗੇ ਹਾਂ ਤਾਂ ਪਹਿਲੇ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਐਸ ਪੀ ਪੀ ਬਾਰੇ ਕਿੰਨਾ ਕੁ ਦੇਖਦੇ ਹੋ, ਅਵੇਅਰ ਹੋਇਆ ਸਟੂਡੈਂਟ ਨੂੰ? ਹਾਂਜੀ, ਐਸ ਪੀ ਪੀ ਦੇ ਬਾਰੇ ਸਟੂਡੈਂਟਸ ਨੂੰ ਥੋੜ੍ਹੀ ਬਹੁਤੀ ਅਵੇਅਰਨੈਸ ਹੁਣ ਹੋ ਰਹੀ ਹੈ, ਥੋੜ੍ਹੀ ਬਹੁਤੀ ਹਲੇ। ਹਾਂਜੀ, ਕਿਉਂਕਿ ਕਾਫੀ ਸਟੂਡੈਂਟ ਜਿਹੜੇ ਹੈਗੇ ਆ ਉਹ ਜਦ ਸਾਡੇ ਕੋਲ ਆਉਂਦੇ ਹੈਗੇ ਆ ਉਹਨਾਂ ਨੂੰ ਇਹ ਤਾਂ ਪਤਾ ਕਿ ਐਸ ਪੀ ਪੀ ਪ੍ਰੋਗਰਾਮ ਸਟੂਡੈਂਟ ਵੀਜ਼ਾ ਦਾ ਚੱਲ ਰਿਹਾ ਕੈਨੇਡਾ ਵਿੱਚ, ਲੇਕਿਨ ਉਹਦੀ ਰਿਕੁਆਇਰਮੈਂਟਸ ਨੂੰ ਲੈ ਕੇ ਕੁਝ ਅਪਡੇਟ ਆਉਂਦੀ ਰਹਿੰਦੀਆਂ ਸਾਡੇ ਕੋਲ। ਹੁਣ ਅਸੀਂ ਇੰਨੇ ਐਕਸਪੀਰੀਅੰਸ ਹੈਗੇ ਹਾਂ ਇਸ ਵਿੱਚ ਕੈਨੇਡਾ ਸਟੂਡੈਂਟ ਵੀਜ਼ਾ ਵਿੱਚ, ਤਾਂ ਸਾਡੇ ਨਾਲ 80 ਕਾਲਜ ਔਰ ਯੂਨੀਵਰਸਿਟੀਆਂ ਜਿਹੜੇ ਹੈਗੇ ਆ ਡਾਇਰੈਕਟਲੀ ਕੈਨੇਡਾ ਵਿੱਚ ਸਾਡੇ ਨਾਲ ਜੁੜੇ ਹੋਏ ਆ, ਅਸੀਂ ਉਹਨਾਂ ਦੇ ਡਾਇਰੈਕਟ ਰੈਪਰੈਜੈਂਟੇਟਿਵਸ ਹੈ, ਤਾਂ ਸਾਨੂੰ ਕੁਛ ਨਾ ਕੁਛ ਨਵੀਂ ਇਨਫੋਰਮੇਸ਼ਨ ਉਹਨਾਂ ਤੋਂ ਮਿਲਦੀ ਰਹਿੰਦੀ ਹੈ ਜਿਹੜੀ ਅਸੀਂ ਆਪਣਾ ਸਟ੍ਰੈਟਜੀ ਬਣਾਉਂਦੇ ਹਾਂ ਕਿ ਅੱਗੇ ਜਿਹੜਾ ਸਟੂਡੈਂਟ ਵੀਜ਼ਾ ਦਾ ਆਪਾਂ ਕੇਸ ਲਾਉਣਾ ਹੈ ਉਹਨੂੰ ਕਿਸ ਤਰ੍ਹਾਂ ਅੱਗੇ ਅਪਲਾਈ ਕਰਨਾ ਹੈ, ਕਿਹੜੇ ਕਾਲਜ ਵਿੱਚ ਅਪਲਾਈ ਕਰਨਾ ਹੈ, ਤਾਂ ਕਿ ਬੱਚੇ ਦਾ ਵੀਜ਼ਾ ਕੈਨੇਡਾ ਵਿੱਚ ਸਟੂਡੈਂਟ ਵੀਜ਼ਾ ਜਿਹੜਾ ਹੈਗਾ ਜਲਦੀ ਤੋਂ ਜਲਦੀ ਲੱਗ ਸਕੇ। ਇਹ ਰਾਹੁਲ ਜੀ ਬਹੁਤ ਵਧੀਆ ਗੱਲ ਹੈ ਵੀ ਜਿਵੇਂ ਤੁਸੀਂ ਹਰ ਚੀਜ਼ ਨੂੰ ਅਪਡੇਟ ਰੱਖਦੇ ਹੋ ਜਾਂ ਤੁਹਾਡੇ ਕੋਲ ਅਪਡੇਸ਼ਨਸ ਆਉਂਦੀਆਂ ਬਿਕੋਜ਼ ਆਫ ਯੋਰ ਪਾਸਵਰਕ ਜੋ ਤੁਸੀਂ ਲਾਸਟ ਕੀਤਾ, ਜਿਹਦੇ ਕਰਕੇ ਇੰਨਾ ਹਰ ਅਪਡੇਟ ਰੱਖਣਾ ਪੈਂਦਾ ਜਾਂ ਸਟੂਡੈਂਟ ਵੀਜ਼ਾ ਸੰਬੰਧੀ ਚਾਮਸ ਰਿਸਰਚ ਕਰਦਾ। ਹਾਂਜੀ, ਬਟ ਜਦੋਂ ਅਸੀਂ ਗੱਲ ਕਰਦੇ ਹਾਂ ਟਰੈਵਲਿੰਗ ਫਾਈਲ ਜਿਹੜੀ ਹੁੰਦੀ ਹੈ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ, ਦੂਜੀ ਜਗ੍ਹਾ ਤੋਂ ਚਾਮਸ ਦੇ ਆਏ, ਉਹਨਾਂ ਨੇ ਫਾਈਲਿੰਗ ਕੀਤੀ, ਵਿੱਚ ਸਭ ਏਜੰਟ ਪੈ ਗਏ, ਉਹ ਕਿਤੇ ਨਾ ਕਿਤੇ ਕਮਿਊਨੀਕੇਸ਼ਨ ਗੈਪ ਹੁੰਦਾ, ਉਹਦਾ ਸਟੂਡੈਂਟ ਨੂੰ ਕੀ ਨੁਕਸਾਨ ਹੈ? ਬਿਲਕੁਲ, ਹੁਣ ਦੇਖੋ ਚਾਮਸ ਹੁਣ ਅਸੀਂ ਸਾਰੇ ਸਟੂਡੈਂਟਸ ਨੂੰ ਮੈਕਸੀਮਮ ਜਿਹੜੇ ਸਾਡੇ ਕੋਲ ਆਉਂਦੇ ਹੈਗੇ ਸਾਨੂੰ ਡਾਇਰੈਕਟ ਬੇਸ 'ਤੇ ਹੀ ਆਉਂਦੇ ਹੈਗੇ ਆ। ਸਟੂਡੈਂਟਸ ਨੂੰ ਪਤਾ ਹੈ ਕਿ ਇਹਨਾਂ ਦੇ ਦਫ਼ਤਰ ਚੰਡੀਗੜ੍ਹ, ਜਲੰਧਰ, ਲੁਧਿਆਣਾ, ਅੰਮ੍ਰਿਤਸਰ ਸਾਰੀ ਜਗ੍ਹਾ ਹੈਗੇ ਆ, ਤਾਂ ਸਟੂਡੈਂਟ ਜਿਹੜੇ ਮੈਕਸੀਮਮ ਸਾਡੇ ਕੋਲ ਡਾਇਰੈਕਟਲੀ ਪਹੁੰਚਦੇ ਹੈਗੇ ਆ ਉਹਨਾਂ ਲਈ ਹੀ ਬਹੁਤ ਵਧੀਆ ਅੱਗੇ ਅਪਲਾਈ ਕਰਨਾ, ਬਿਕੋਜ਼ ਅਸੀਂ ਜਿਹੜੀ ਇਨਫੋਰਮੇਸ਼ਨ ਹੈਗੀ ਆ ਉਹਨੂੰ ਇੱਕ ਡਾਇਰੈਕਟ ਬੇਸ 'ਤੇ ਦੇਣੀ ਹੈ। ਅਦਰਵਾਈਜ਼ ਮਤਲਬ ਕਿ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਘੁੰਮ ਫਿਰਾ ਕੇ ਕਿਸੇ ਦੋ ਤਿੰਨ ਸਬ ਏਜੰਟਸ ਤੋਂ ਪਹਿਲਾਂ ਫਾਈਲ ਫਿਰ ਅੱਗੇ ਮੇਨ ਏਜੰਟ ਕੋਲ ਜਾਂਦੀ ਹੈ, ਉਹਦੇ ਵਿੱਚ ਸਟੂਡੈਂਟ ਦੀ ਡਾਇਰੈਕਟ ਇੰਟਰੈਕਸ਼ਨ ਜਿਹੜੀ ਹੈ ਕੰਸਲਟੈਂਟ ਨਾਲ ਬਿਲਕੁਲ ਨਹੀਂ ਹੁੰਦੀ। ਉਹ ਬਹੁਤ ਜ਼ਰੂਰੀ ਚੀਜ਼ ਹੈ, ਕਿਉਂਕਿ ਇੱਕ ਜਿਹੜਾ ਹੁਣ ਅਸੀਂ ਇੱਕ ਡਾਇਰੈਕਟ ਕੰਸਲਟੈਂਟ ਹੋਣ ਦੇ ਨਾਲ ਕੁਛ ਟ੍ਰੇਨਿੰਗ ਹੁੰਦੀ ਹੈ, ਕੁਛ ਆਈਲੈਟਸ ਦੀ ਰਿਕੁਆਇਰਮੈਂਟ ਹੋ ਗਈ ਜਾਂ ਕੁਛ ਪਰਟੀਕੁਲਰ ਮਾਰਕਸ ਦੀ ਰਿਕੁਆਇਰਮੈਂਟ ਹੈਗੀ ਹੈ,
ਉਹ ਇੱਕ ਯੂਨੀਵਰਸਿਟੀ ਔਰ ਕਾਲਜ ਜਿਹੜੇ ਉੱਥੇ ਗਵਰਨਮੈਂਟ ਦੇ ਹੈਗੇ ਆ ਵੱਡੇ ਵੱਡੇ ਜਿਨ੍ਹਾਂ ਨਾਲ ਅਸੀਂ ਡੀਲ ਕਰਦੇ ਹਾਂ ਉਹ ਸਾਨੂੰ ਪਹਿਲਾਂ ਹੀ ਦੱਸਦੇ ਹੈਗੇ ਕਿ ਇਸ ਤਰ੍ਹਾਂ ਦਾ ਸਟੂਡੈਂਟ ਉਹਨਾਂ ਨੂੰ ਚਾਹੀਦਾ ਜੇ ਉਹੀ ਬੱਚੇ ਜਾ ਕੇ ਕਿਸੇ ਕੋਲ ਆਪਣੀ ਫਾਈਲ ਫੜਾ ਦੇਣ ਤੇ ਉਹ ਮਹੀਨਾ ਦੋ ਮਹੀਨਾ ਤਿੰਨ ਮਹੀਨਾ ਉਹਨਾਂ ਦੇ ਪਤਾ ਹੀ ਨਾ ਚੱਲੇ ਉਹਨਾਂ ਨੂੰ ਆਫਰ ਲੈਟਰ ਕਿਹੜੇ ਕਾਲਜ ਅਪਲਾਈ ਕਰਨੀ ਹੈ ਬਸ ਐਵੇਂ ਫਾਈਲ ਆਪਣੇ ਕੋਲ ਦਵਾ ਕੇ ਰੱਖ ਲੈਣ ਫਿਰ ਬਾਅਦ ਵਿੱਚ ਇਹ ਵੀ ਕਹਿ ਦਿੰਦੇ ਆ ਇਹ ਵੀ ਦੇਖਿਆ ਗਿਆ ਕਿ ਕੰਸਲਟੈਂਟ ਕਿ ਜੀ ਇੱਧਰ ਤਾਂ ਤੁਸੀਂ ਕੁਆਲੀਫਾਈ ਨਹੀਂ ਕਰਦੇ ਜਿਸ ਤਰ੍ਹਾਂ ਹੁਣ ਅਸੀਂ ਤਾਂ ਕੈਨੇਡਾ ਵਿੱਚ ਕਿਸੇ ਵੀ ਪ੍ਰੋਵਿੰਸ ਵਿੱਚ ਜਿਸ ਤਰ੍ਹਾਂ ਤੁਸੀਂ ਓਨਟੈਰੀਓ ਬ੍ਰਿਟਿਸ਼ ਕੋਲੰਬੀਆ ਲਾ ਲਓ ਐਲਬਰਟਾ ਲਾ ਲਓ ਸਸਕੈਚਵੈਨ ਕਿਤੇ ਵੀ ਮੈਨੀਟੋਬਾ ਜਿੱਥੇ ਵੀ ਨੋਵਾ ਸਕੋਸ਼ੀਆ ਹੁਣ ਕਾਫੀ ਸਟੂਡੈਂਟ ਜਾ ਰਹੇ ਹਾਂ ਸਾਰੀ ਜਗ੍ਹਾ ਸਾਡੇ ਕਾਲਜ ਔਰ ਯੂਨੀਵਰਸਿਟੀ ਸਾਡੇ ਕੋਲ ਡਾਇਰੈਕਟਲੀ ਅਸੀਂ ਰਿਪ੍ਰੈਜੈਂਟ ਉਹਨਾਂ ਨੂੰ ਕਰ ਰਹੇ ਹੈਗੇ ਹਾਂ ਤਾਂ ਉਹਨਾਂ ਦਾ ਫਾਇਦਾ ਜਿਹੜਾ ਹੈਗਾ ਸਟੂਡੈਂਟ ਨੂੰ ਹੀ ਹਮੇਸ਼ਾ ਹੁੰਦਾ ਕਮਿਊਨੀਕੇਸ਼ਨ ਸਿੱਧਾ ਰਹਿੰਦਾ ਕਮਿਊਨੀਕੇਸ਼ਨ ਬਿਲਕੁਲ ਸਿੱਧੀ ਹੈਗੀ ਹੈ ਔਰ ਅਦਰਵਾਈਜ਼ ਤਾਂ ਮਤਲਬ ਕਿ ਸਟੂਡੈਂਟਸ ਨੂੰ ਬਹੁਤ ਗਲਤ ਇਨਫੋਰਮੇਸ਼ਨ ਕਦੀ ਕਦੀ ਦਿੱਤੀ ਜਾਂਦੀ ਹੈਗੀ ਹੈ ਕਿ ਜੀ ਤੁਸੀਂ ਫਲਾਣੇ ਕਾਲਜ ਵਿੱਚ ਜੀ ਤੁਸੀਂ ਕਿਆ ਕਹਿੰਦੇ ਹੈਗੇ ਆਪਣਾ ਕੁਆਲੀਫਾਈ ਨਹੀਂ ਕਰਦੇ ਹੈਗੇ ਉਹ ਬੜੀ ਗਲਤ ਚੀਜ਼ ਹੈਗੀ ਹੈ ਅਸੀਂ ਮਤਲਬ ਕਿ ਮੇਰੇ ਕੋਲ ਕਾਫੀ ਸਟੂਡੈਂਟ ਇਸ ਵਾਰੀ ਸਮੈਸਟਰ ਵਿੱਚ ਆਏ ਸੀਗੇ ਤੇ ਉਹਨਾਂ ਨੇ ਮੇਰੇ ਤੋਂ ਪੁੱਛਿਆ ਕਿ ਜੀ ਅਸੀਂ ਇਹ ਪਾਰਟੀਕੁਲਰ ਜਗ੍ਹਾ ਜਾਣਾ ਚਾਹੁੰਦੇ ਹਾਂ ਸਾਡੇ ਇੱਥੇ ਫਰੈਂਡਸ ਗਏ ਹੋਏ ਆ ਜਾਂ ਸਾਡੇ ਇੱਥੇ ਕੋਈ ਹੋਰ ਫੈਮਿਲੀ ਫਰੈਂਡਸ ਰਹਿੰਦੇ ਹੈਗੇ ਆ ਜਾਂ ਕੋਈ ਰਿਲੇਟਿਵਸ ਰਹਿੰਦੇ ਆ ਤਾਂ ਸਾਡੀ ਪਹਿਲੀ ਇਹੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਉਹ ਬੱਚਿਆਂ ਨੂੰ ਅਸੀਂ ਉਹੀ ਪਾਰਟੀਕੁਲਰ ਕਾਲਜ ਯੂਨੀਵਰਸਿਟੀ ਜਾਈਏ ਜਿੱਥੇ ਉਹਨਾਂ ਨੇ ਥੋੜੀ ਬਹੁਤੀ ਰਿਸਰਚ ਕੀਤੀ ਹੁੰਦੀ ਹੈ ਜਾਂ ਉਹਨਾਂ ਨੂੰ ਲੱਗਦਾ ਹੈ ਕਿ ਉੱਥੇ ਜਾ ਕੇ ਉਹਨਾਂ ਦਾ ਕੋਈ ਫਾਇਦਾ ਹੋਣ ਵਾਲਾ ਹੈ ਬਿਲਕੁਲ ਸਹੀ ਗੱਲ ਹੈ ਜਦੋਂ ਟਰੈਵਲਿੰਗ ਫਾਈਲ ਦੀ ਗੱਲ ਹੁੰਦੀ ਹੈ ਵਿੱਚ ਸਭ ਏਜੰਟਸ ਪੈਂਦੇ ਨੇ ਕਮਿਊਨੀਕੇਸ਼ਨ ਗੈਪ ਹੁੰਦਾ ਉਹ ਸਟੂਡੈਂਟ ਡਾਇਰੈਕਟ ਜਿਹੜਾ ਸਿੱਧਾ ਰਾਬਤਾ ਨਹੀਂ ਕਰ ਪਾਉਂਦਾ ਇੱਕ ਸਹੀ ਕੰਸਲਟੈਂਟ ਦੇ ਨਾਲ ਵਿੱਚ ਸਭ ਏਜੰਟਸ ਹੁੰਦੇ ਆ ਤਾਂ ਸਟੂਡੈਂਟ ਨੂੰ ਜ਼ਰੂਰ ਉਸ ਚੀਜ਼ ਦਾ ਨੁਕਸਾਨ ਜਿਹੜਾ ਦੇਖਣ ਦਾ ਵੀ ਸਾਹਮਣੇ ਆ ਰਿਹਾ ਸੋ ਹਮੇਸ਼ਾ ਇਹ ਚੂਜ਼ ਕਰੋ ਵੀ ਡਾਇਰੈਕਟ ਜਿਹਦੇ ਟਾਈ ਅਪਸ ਨੇ ਉਹਦੇ ਨਾਲ ਰਾਬਤਾ ਕਾਇਮ ਕੀਤਾ ਜਾ ਸਕੇ ਜਿਵੇਂ ਚਾਮਸ ਨੇ ਦੱਸਿਆ ਵੀ ਉਹ ਅਪਰੋਕਸੀਮੇਟਲੀ 80 ਯੂਨੀਵਰਸਿਟੀ ਜਾਂ ਕਾਲਜਿਸ ਨਾਲ ਕੰਮ ਕਰਦੇ ਨੇ ਜਿਹੜੇ ਗਵਰਨਮੈਂਟ ਆਥੋਰਾਈਜ਼ ਨੇ ਜਾਂ ਜਿਹੜੇ ਵਧੀਆ ਕਾਲਜਿਸ ਦੇ ਵਿੱਚ ਆਉਂਦੇ ਨੇ ਇਹਦੇ 'ਚ ਕੀ ਹੁੰਦਾ ਜਿਹੜਾ ਡਾਇਰੈਕਟ ਬੰਦਾ ਉਹ ਤੁਹਾਨੂੰ ਸਹੀ ਰਿਸਰਚ ਸਹੀ ਰੈਲੇਵੈਂਟ ਕੋਰਸ ਦੱਸ ਸਕਦਾ ਅਸੈਸਮੈਂਟ ਕਰ ਸਕਦਾ ਜਿਹੜਾ ਸਬ ਏਜੰਟ ਹੈ ਉਹਨੇ ਖੁਦ ਅਸੈਸਮੈਂਟ ਨਹੀਂ ਕਰਨੀ ਪਹਿਲੇ ਉਹ ਤੁਹਾਡੇ ਕਾਗਜ਼ ਲੈ ਕੇ ਕਿਸੇ ਤੋਂ ਅਸੈਸਮੈਂਟ ਕਰਵਾਏਗਾ ਫਿਰ ਤੁਹਾਡੇ ਕੋਲ ਜਾਏਗਾ ਸੋ ਕਿਤੇ ਨਾ ਕਿਤੇ ਕਮਿਊਨੀਕੇਸ਼ਨ ਗੈਪ ਜਿਹੜਾ ਉਹ ਰਹਿ ਸਕਦਾ ਇੱਕ ਰਾਹੁਲ ਜੀ ਤੁਸੀਂ ਗੱਲ ਕੀਤੀ ਵੀ ਜਿੱਥੇ ਰਿਸ਼ਤੇਦਾਰ ਫਰੈਂਡਸ ਹੈਗੇ ਆ ਉੱਥੇ ਬੱਚੇ ਜਾਣਾ ਚਾਹੁੰਦੇ ਨੇ ਅਤੇ ਤੁਹਾਡੀ ਵੀ ਕੋਸ਼ਿਸ਼ ਇਹ ਰਹਿੰਦੀ ਹੈ ਵੀ ਬੱਚਿਆਂ ਨੂੰ ਉੱਥੇ ਐਡਮਿਸ਼ਨ ਦਵਾਈ ਜਾਵੇ ਕਈ ਵਾਰੀ ਇਹ ਹੁੰਦਾ ਵੀ ਬੱਚੇ ਨੂੰ ਉੱਥੇ ਐਡਮਿਸ਼ਨ ਨਹੀਂ ਮਿਲ ਪਾਉਂਦੀ ਐਡਮਿਸ਼ਨ ਫੇਲ ਹੋ ਗਈ ਐਸ ਪੀ ਪੀ ਦੇ ਅੰਡਰ ਜਾਂ ਹੋਰ ਕਿਤੇ ਉਹਨਾਂ ਨੂੰ ਵਧੀਆ ਕੋਰਸ ਮਿਲ ਰਿਹਾ ਐਸੀ ਸਥਿਤੀ ਦੇ ਵਿੱਚ ਕਈ ਵਾਰੀ ਬੱਚਾ ਥੋੜ੍ਹਾ ਸਟ੍ਰਿਕਟ ਹੋਇਆ ਨਹੀਂ ਮੈਂ ਇੱਥੇ ਹੀ ਜਾਣਾ ਹੈ ਜੀ ਹੋਰ ਕੋਰਸ ਦਵਾ ਦਿਉ ਬੱਚਾ ਵੀ ਥੋੜ੍ਹਾ ਫਿਰ ਕੋਰਸ ਵੱਲੋਂ ਕੰਪਰੋਮਾਈਜ਼ ਕਰਨਾ ਸ਼ੁਰੂ ਕਰਦਾ ਕਿੰਨਾ ਕੁ ਸਹੀ ਹੈ ਇਹ ਦੇਖੋ ਇਹੋ ਜਿਹੀ ਵੀ ਬਿਲਕੁਲ ਠੀਕ ਗੱਲ ਤੁਸੀਂ ਕਹੀ ਹੈ ਇਹੋ ਜਿਹੀ ਸਿਚੁਏਸ਼ਨ ਵੀ ਆਉਂਦੀ ਹੈ ਲੇਕਿਨ ਇਸ ਦੇ ਵਿੱਚ ਅਸੀਂ ਬਿਲਕੁਲ ਸਟੂਡੈਂਟ ਔਰ ਪੇਰੈਂਟਸ ਨਾਲ ਉਹਨਾਂ ਨੂੰ ਬਿਲਕੁਲ ਸਿੱਧਾ ਰਾਹੀਂ ਦੱਸ ਦਿੰਦੇ ਕਿ ਬਈ ਇੱਥੇ ਇਹ ਕੋਰਸ ਜਿਹੜਾ ਹੈਗਾ ਇਸ ਕਾਲਜ ਵਿੱਚ ਮੈਚ ਨਹੀਂ ਕਰ ਰਿਹਾ ਜਾਂ ਅਵੇਲੇਬਲ ਨਹੀਂ ਹੈਗਾ ਤਾਂ ਕਿ ਸਟੂਡੈਂਟ ਨੂੰ ਬਿਲਕੁਲ ਇੱਕ ਠੀਕ ਇਨਫੋਰਮੇਸ਼ਨ ਦਿੱਤੀ ਜਾਵੇ ਇਹ ਬਹੁਤ ਜ਼ਰੂਰੀ ਹੈ ਕਿਉਂਕਿ ਇੱਕ ਸਟੂਡੈਂਟਸ ਜਿਹੜਾ ਹੈਗਾ ਉਹਨਾਂ ਦੀ ਬੈਕਗਰਾਊਂਡ ਜਿਹੜਾ ਹੁੰਦਾ ਉਹਨਾਂ ਨੂੰ ਮੈਚ ਕਰਕੇ ਅਗਰ ਆਪਾਂ ਕੋਈ ਨੇੜੇ ਤੇੜੇ ਵੀ ਉਹਨਾਂ ਨੂੰ ਕਾਲਜ ਉਸੇ ਪ੍ਰੋਵਿੰਸ 'ਚ ਲੱਭ ਕੇ ਦੇ ਦਈਏ ਤਾਂ ਵੀ ਸਟੂਡੈਂਟਸ ਜਿਹੜੇ ਹੈਗੇ ਆ ਰੈਡੀ ਹੋ ਜਾਂਦੇ ਆ ਬਿਕੋਜ਼ ਉਹਨਾਂ ਨੂੰ ਥੋੜ੍ਹਾ ਜਿਹਾ ਸਟੂਡੈਂਟਸ ਨੂੰ ਇਹ ਹੁੰਦਾ ਕਿ ਸ਼ੁਰੂ ਵਿੱਚ ਜਾ ਕੇ ਜਿਸ ਤਰ੍ਹਾਂ ਪੇਰੈਂਟਸ ਨੂੰ ਹੁੰਦਾ ਕਿ ਬੱਚੇ ਜਾ ਕੇ ਕਿਸੇ ਫੈਮਿਲੀ ਫਰੈਂਡ ਜਾਂ ਕੋਈ ਰਿਲੇਟਿਵਸ ਕੋਲ ਥੋੜ੍ਹੇ ਦਿਨ ਰਹਿ ਲੈਣ ਅਤੇ ਉੱਥੇ ਜਾ ਕੇ ਉਹਨਾਂ ਨੂੰ ਥੋੜ੍ਹਾ ਐਟਮੋਸਫੇਅਰ ਪਤਾ ਚੱਲ ਜਾਵੇ ਤਾਂ ਉਹਦੇ ਲਈ ਅਸੀਂ ਉਹਨਾਂ ਨੂੰ ਹਮੇਸ਼ਾ ਪੇਰੈਂਟਸ ਨੂੰ ਗਾਈਡ ਕਰਦੇ ਹਾਂ ਕਿ ਥੋੜ੍ਹੇ ਦਿਨ ਲਈ ਠੀਕ ਹੈ ਬਾਅਦ ਵਿੱਚ ਤਾਂ ਬੱਚੇ ਨੇ ਇੰਡੀਵਿਜੁਅਲ ਬੇਸਿਸ 'ਤੇ ਹੀ ਬੱਚਿਆਂ ਨੇ ਆਪਣੀ ਪੜ੍ਹਾਈ ਕਰਨੀ ਹੈਗੀ ਹੈ ਅਤੇ ਉੱਥੇ ਰਹਿਣਾ ਹੈਗਾ ਕਿਉਂਕਿ ਕੈਨੇਡਾ ਜਾਂ ਓਵਰਸੀਜ਼ ਐਜੂਕੇਸ਼ਨ ਦਾ ਮੇਨ ਮਤਲਬ ਹੀ ਇਹੀ ਹੈ ਕਿ ਇੰਡੀਪੈਂਡੈਂਟ ਬੱਚੇ ਨੂੰ ਬਣਾਇਆ ਜਾਵੇ ਉੱਥੇ ਜਾ ਕੇ ਖੁਦ ਦੇ ਡਿਸੀਜਨ ਲੈਣ ਕਿਉਂਕਿ ਉੱਥੇ ਜਿਹੜਾ ਸਟੱਡੀ ਦਾ ਸਾਰਾ ਇਨਵਾਇਰਮੈਂਟ ਹੈਗਾ ਉਹ ਥੋੜ੍ਹਾ ਜਿਹਾ ਡਿਫਰੈਂਟ ਹੈਗਾ ਇੰਡੀਆ ਤੋਂ ਉੱਥੇ ਅਸਾਈਨਮੈਂਟ ਵਰਕ ਜ਼ਿਆਦਾ ਹੈਗਾ ਗਰੁੱਪ ਡਿਸਕਸ਼ਨਸ ਹੈਗੀਆਂ ਸੋ ਕਾਫੀ ਚੀਜ਼ਾਂ ਜਿਹੜੀਆਂ ਹੈਗੀਆਂ ਉੱਥੇ ਡਿਫਰੈਂਟ ਹੈ ਲੇਕਿਨ ਬੱਚੇ ਨੂੰ ਇਨਵੋਲਵ ਹੋਣ ਲਈ ਥੋੜ੍ਹਾ ਜਿਹਾ ਟਾਈਮ ਚਾਹੀਦਾ ਹੁੰਦਾ ਤਾਂ ਸ਼ੁਰੂ ਵਿੱਚ ਇਹੀ ਬੱਚੇ ਔਰ ਉਹਨਾਂ ਦੇ ਪੇਰੈਂਟਸ ਜਿਹੜੇ ਹੈਗੇ ਆ ਉਹ ਇਹ ਸੋਚ ਕੇ ਚੱਲਦੇ ਹੈ ਕਿ ਜਦ ਬੱਚਾ ਉੱਥੇ ਜਾਏ ਕੋਈ ਏਅਰਪੋਰਟ ਪਿਕਅਪ ਚੰਗੀ ਤਰ੍ਹਾਂ ਹੋ ਜਾਵੇ ਨਾਲੇ ਉਹਨਾਂ ਦਾ ਕੋਈ ਜਾਣ ਪਛਾਣ ਉਹਨਾਂ ਨੂੰ ਥੋੜ੍ਹੇ ਦਿਨ ਰੱਖ ਲਵੇ ਤਾਂ ਕਿ ਉਹ ਆਪਣਾ ਬਿਲਕੁਲ ਠੀਕ ਰਸਤੇ 'ਤੇ ਪੈ ਜਾਣ ਬੱਚੇ ਚਲੋ ਇਹ ਗੱਲ ਠੀਕ ਵੀ ਹੈ ਬਟ ਇੱਕ ਗੱਲ ਬਹੁਤ ਸੋਹਣੀ ਰਾਹੁਲ ਜੀ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਜਦੋਂ ਐਬਰੋਡ ਆਪਾਂ ਬੱਚੇ ਨੂੰ ਭੇਜਦੇ ਹਾਂ ਪੜ੍ਹਨ ਲਈ ਤਾਂ ਮੋਟਿਵ ਕੀ ਹੁੰਦਾ ਬੱਚਾ ਸੈਲਫ ਕੌਨਫੀਡੈਂਟ ਹੋਵੇ ਇੰਡੀਪੈਂਡੈਂਟ ਹੋਵੇ ਆਪਣਾ ਡਿਸੀਜ਼ਨ ਲੈਣ ਵਾਲੀ ਉਹਦੇ ਕੋਲ ਕੋਈ ਵੀ ਝਿਜਕ ਨਾ ਹੋਵੇ ਸੋ ਐਸੇ ਮਾਹੌਲ ਦੇ ਵਿੱਚ ਬੱਚੇ ਨੂੰ ਇਕੱਲਾ ਰਹਿਣਾ ਪੈਣਾ ਰਿਸ਼ਤੇਦਾਰ ਕੋਲ ਜਾ ਕੇ ਵੀ ਮਹੀਨਾ ਦੋ ਮਹੀਨੇ ਤਿੰਨ ਮਹੀਨੇ ਠੀਕ ਹੈ ਸੋਚ ਵੀ ਥੋੜ੍ਹਾ ਜਿਵੇਂ ਰਾਹੁਲ ਜੀ ਨੇ ਦੱਸਿਆ ਵੀ ਮਾਂ ਪਿਓ ਨੂੰ ਰਹਿੰਦਾ ਵੀ ਬੱਚਾ ਥੋੜ੍ਹਾ ਆਰਾਮ ਨਾਲ ਰਹਿ ਲਏਗਾ ਜਾਂ ਯੂਜ਼ ਟੂ ਹੋ ਜਾਏਗਾ ਐਟਮੋਸਫੇਅਰ ਦੇ ਪਰ ਜਿੱਥੇ ਕੋਰਸ ਵਧੀਆ ਮਿਲਦਾ ਬਾਏ ਚਾਂਸ ਉੱਥੇ ਨਹੀਂ ਵੀ ਤੁਹਾਨੂੰ ਮਿਲ ਰਿਹਾ ਕਾਲਜ ਤਾਂ ਸਟੱਡੀ ਨੂੰ ਪ੍ਰੈਫਰ ਕਰਨਾ ਚਾਹੀਦਾ ਕਿਉਂਕਿ ਸਟੂਡੈਂਟ ਵੀਜ਼ਾ 'ਤੇ ਜਾ ਰਹੇ ਹੋ ਫਿਊਚਰ ਥੋੜ੍ਹਾ ਬਜਾਏ ਕਿ ਰਿਲੇਟਿਵ ਤੁਹਾਨੂੰ ਸਟੱਡੀ ਨੇ ਬਣਾਉਣਾ ਸਟੱਡੀ ਦੇ ਜੇ
ਇਹਨਾਂ ਵੱਲੋਂ ਚਾਮਸ ਵੱਲੋਂ ਜੋ ਸਾਰੇ ਜਾਣਦੇ ਨੇ ਹਰ ਸਾਲ ਅਲੱਗ ਅਲੱਗ ਸਮੇਂ 'ਤੇ ਉਪਰਾਲਾ ਰਹਿੰਦਾ ਹੈ ਵੀ ਐਜੂਕੇਸ਼ਨ ਫੇਅਰਸ ਲਾ ਕੇ ਵੀ ਤੁਹਾਡੇ ਲਈ ਡਾਇਰੈਕਟ ਰੀਪ੍ਰਜੈਂਟੇਟਿਵ ਯੂਨੀਵਰਸਿਟੀਜ਼ ਬੁਲਾ ਕੇ ਤੁਹਾਡੇ ਰੂਬਰੂ ਕਰਵਾਏ ਜਾਂਦੇ ਆ ਸਟੂਡੈਂਟਸ ਦੇ ਤਾਂ ਕਿ ਕੋਈ ਵੀ ਮਨ ਦੇ ਵਿੱਚ ਡਾਊਟਸ ਨੇ ਉਹ ਕਲੀਅਰ ਹੋ ਸਕਣ। ਉਹ ਸੈਮੀਨਾਰਸ ਦੀ ਵੀ ਡੇਟਸ ਇਹਨਾਂ ਦੇ ਨੇੜੇ ਆ ਰਹੀਆਂ ਨੇ 14, 15, 16 ਸਪਤੰਬਰ ਨੂੰ। ਸੋ ਉਹਦੇ ਸੰਬੰਧੀ ਵੀ ਕੋਈ ਇਨਫੋਰਮੇਸ਼ਨ ਚਾਹੀਦੀ ਹੈ ਇਹਨਾਂ ਦੇ ਨੰਬਰਾਂ 'ਤੇ ਕਾਲ ਕੀਤੀ ਜਾ ਸਕਦੀ ਹੈ, ਅਪੁਆਇੰਟਮੈਂਟ ਲਈ ਜਾ ਸਕਦੀ ਹੈ ਕਿਉਂਕਿ ਸੈਮੀਨਾਰਸ ਦੇ ਵਿੱਚ ਰਸ਼ ਬਹੁਤ ਹੁੰਦਾ ਅਤੇ ਇੱਕ ਅਪੁਆਇੰਟਮੈਂਟ ਲੈ ਕੇ ਜਦੋਂ ਤੁਸੀਂ ਵਿਜ਼ਿਟ ਕਰਦੇ ਹੋ ਤਾਂ ਇੱਕ ਪ੍ਰੋਪਰ ਟਾਈਮ ਬੱਚੇ ਨੂੰ ਮਿਲ ਪਾਉਂਦਾ ਤਾਂ ਡਿਸਕਸ਼ਨ ਦੇ ਵਿੱਚ ਆਪਣਾ ਹਰ ਤਰ੍ਹਾਂ ਦਾ ਸਵਾਲ ਰਿਪ੍ਰਜੈਂਟੇਟਿਵ ਨਾਲ ਸਾਂਝਾ ਕਰਕੇ ਅਤੇ ਡਿਸੀਜ਼ਨ ਜਿਹੜਾ ਉਹ ਲੈ ਸਕਦਾ। ਇਹ ਜਿਹੜੇ ਖਾਸ ਕੈਨੇਡਾ ਜਾਣ ਵਾਲੇ ਬੱਚੇ ਨੇ ਉਹਨਾਂ ਨੂੰ ਅਸੀਂ ਕਹਿੰਦੇ ਹਾਂ ਵੀ ਇਹ ਬਾਕੀ ਜਿਹੜੀ ਕੰਟਰੀਜ਼ ਨਾਲ ਜਾਂਦੇ ਬੱਚੇ ਉਹਨਾਂ ਨਾਲੋਂ ਅਵੇਅਰ ਰਹਿੰਦੇ ਆ, ਬਟ ਫਿਰ ਵੀ ਜਦੋਂ ਰਿਫਿਊਜ਼ਲਸ ਦੇਖਣ ਦੇ ਵਿੱਚ ਆਉਂਦੀਆਂ ਨੇ ਤਾਂ ਸ਼ਾਇਦ ਲੱਗਦਾ ਵੀ ਨਹੀਂ ਹਲੇ ਅਵੇਅਰ ਨਹੀਂ ਹੈ। ਉਹ ਅਵੇਅਰ ਸਟੂਡੈਂਟ ਨਹੀਂ ਹੈ ਕਿ ਕੰਸਲਟੈਂਟ ਨਹੀਂ ਹੈ ਜਿਹੜਾ ਵਿੱਚ ਫਾਈਲਿੰਗ ਕਰ ਰਿਹਾ? ਉਹ ਇਹੀ ਚੀਜ਼ ਹੈ ਜੀ, ਮਤਲਬ ਕਿ ਦੇਖੋ ਹੁਣ ਕਾਫੀ ਕੰਸਲਟੈਂਟ ਜਿਹੜੇ ਹੈਗੇ ਆ ਹੁਣ ਸਾਨੂੰ ਵੀ ਫੋਨ ਆਉਂਦੇ ਆ ਬੱਚਿਆਂ ਦੇ ਕਿ ਜੀ ਇਹਨੇ ਕੰਸਲਟੈਂਟ ਨੇ ਸਾਨੂੰ ਕਹਿਤਾ ਕਿ 5 ਬੈਂਡ ਜਾਂ 5.5 ਬੈਂਡ 'ਤੇ ਕੈਨੇਡਾ 'ਚ ਫਾਈਲ ਲੱਗ ਜਾਏਗੀ, ਆਫਰ ਲੈਟਰ ਆ ਜਾਏਗੀ। ਹੁਣ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਦੇਖਣ ਦੀ ਹੁੰਦੀ ਹੈ ਕਿ 5, 5.5 ਬੈਂਡ ਜਾਂ ਵਿਦਾਊਟ ਆਈਲੈਟਸ ਜਾਂ ਵਿਦਾਊਟ ਕੋਈ ਇੰਗਲਿਸ਼ ਰਿਕੁਆਇਰਮੈਂਟ ਜਿਹੜੀ ਹੈ, ਆਫਰ ਲੈਟਰ ਤਾਂ ਇਸ਼ੂ ਹੋ ਜਾਂਦੀ ਹੈ ਲੇਕਿਨ ਜਿਹੜਾ ਵੀਜ਼ਾ ਹੈਗਾ ਉਹ ਐਮਬੈਸੀ ਨੇ ਦੇਣਾ ਹਮੇਸ਼ਾ। ਕੀ ਕਹਿੰਦੇ ਆ ਪੇਰੈਂਟਸ ਔਰ ਬੱਚੇ ਜਿਹੜੇ ਹੈਗੇ ਆ ਜਾਂ ਲਾਉਂਦੇ ਹੈਗੇ ਆ ਤਾਂ ਉਹ ਜਿਹੜੇ ਕੰਸਲਟੈਂਟ ਇਹਨਾਂ ਨੂੰ ਕਹਿ ਰਹੇ ਆ ਜੀ 5 ਔਰ 5.5 ਤੇ ਵੀਜ਼ਾ ਲੱਗ ਜਾਂਦਾ, ਉਹਨੂੰ ਪਹਿਲੀ ਚੀਜ਼ ਇਹੀ ਕਹੋਗੇ ਤੁਸੀਂ ਉਸ ਤੇ ਜਿਹੜਾ ਵੀਜ਼ਾ ਲੱਗਿਆ ਨਾ ਉਹ ਦਿਖਾਓ ਸਾਨੂੰ, ਠੀਕ ਹੈ? ਦੇਖੋ ਆਫਰ ਲੈਟਰ ਆ ਜਾਂਦੀ ਹੈ ਬਟ ਉਹਦੇ ਤੁਹਾਡੀ ਗੱਲ ਬਿਲਕੁਲ ਠੀਕ ਹੈ, ਵੀਜ਼ਾ ਆਫਰ ਲੈਟਰ ਤੋਂ ਬਾਅਦ ਹੀ ਲੱਗਣਾ ਤੇ ਰਿਜੈਕਸ਼ਨ ਵੀ ਉਸ ਤੋਂ ਬਾਅਦ ਹੀ ਲੱਗਣੀ ਜਦੋਂ ਆਫਰ ਲੈਟਰ ਆਏ। ਬਿਲਕੁਲ ਉਹੀ ਤਾਂ ਗੱਲ ਹੈ ਕਿ ਮਤਲਬ ਕਿ ਸਭ ਤੋਂ ਵੱਡੀ ਗੱਲ ਇਹੀ ਹੈ ਕਿ ਬੱਚੇ ਜਿਹੜੇ ਹੈਗੇ ਆ ਉਹਨਾਂ ਨੂੰ ਇਹ ਨਹੀਂ ਪਤਾ ਚੱਲਦਾ ਕਿ 5 ਔਰ 5.5 ਤੇ ਕੈਨੇਡਾ ਵਿੱਚ ਵੀਜ਼ਾ ਲੱਗਣਾ ਬਹੁਤ ਮੁਸ਼ਕਿਲ ਹੈ। ਬਟ ਇਹ 'ਚ ਰਹੋ ਜੀ ਉਹਨਾਂ ਨੂੰ ਜਦੋਂ ਦੱਸਿਆ ਜਾਂਦਾ ਵੀ ਜਨਰਲ ਦੇ ਵਿੱਚ ਜਾਇਆ ਜਾ ਸਕਦਾ ਜਾਂ ਫਾਊਂਡੇਸ਼ਨ ਕੋਰਸ ਜਿਹੜੇ ਉਹਦੇ ਵਿੱਚ ਬੱਚੇ ਨੂੰ ਭੇਜਿਆ ਜਾਂਦਾ, ਉਹ 'ਚ ਬੱਚੇ ਵੀ ਕਾਫੀ ਅਪਲਾਈ ਕਰ ਰਹੇ ਨੇ? ਹਾਂਜੀ ਬਿਲਕੁਲ ਕਰ ਰਹੇ ਹੈ, ਲੇਕਿਨ ਉਹਦਾ ਸਕਸੈਸ ਰੇਟ ਵੀ ਦੇਖੋ ਨਾ। ਹੁਣ ਤੁਸੀਂ ਅਗਰ ਇੱਕ ਜਿਹੜਾ ਬੱਚਾ ਅਗਰ ਕਿਤੇ ਫਾਊਂਡੇਸ਼ਨ ਪ੍ਰੋਗਰਾਮ ਵਿੱਚ ਜਾਂ ਕੋਈ ਹੋਰ ਪ੍ਰੋਗਰਾਮ 'ਚ ESL ਜਿਹੜਾ ਇੰਗਲਿਸ਼ ਐਜ਼ ਅ ਸੈਕਿੰਡ ਲੈਂਗੁਏਜ ਪ੍ਰੋਗਰਾਮ ਹੈ ਉਹ ਨਾਲ ਲਾ ਕੇ ਅਗਰ ਤੁਸੀਂ ਅਪਲਾਈ ਕਰ ਰਹੇ ਹੋ, ਲੇਕਿਨ ਉਹਦੇ ਵਿੱਚ ਇਹ ਵੀ ਦੇਖੋ ਕਿ ਉਹਦਾ ਸਕਸੈਸ ਰੇਟ ਕੀ ਹੈਗਾ। ਉਹਦਾ ਸਕਸੈਸ ਰੇਟ ਬਹੁਤ ਘੱਟ ਹੈ, ਐਮਬੈਸੀ ਬਹੁਤ ਰੇਅਰਲੀ ਦੇਖਿਆ ਗਿਆ ਕਿ ਇਹੋ ਜਿਹੇ ਸਟੂਡੈਂਟਸ ਨੂੰ ਵੀਜ਼ਾ ਦਿੰਦੀ ਹੈਗੀ। ਜਿਵੇਂ ਅਸੀਂ ਜਾਣਦੇ ਹਾਂ ਵੀ ਚਾਮਸ ਨੇ ਆਪਣੀ ਬਹੁਤ ਜਿਹੜੀ ਐਕਸਪਰਟਾਈਜ਼ ਹਾਸਿਲ ਕੀਤੀ ਹੈ ਖਾਸ ਕਰ ਕੈਨੇਡਾ ਬਾਰੇ ਵੀ, ਕੀ ਐਕਸਪੀਰੀਅੰਸ ਕਹਿੰਦਾ ਜਦੋਂ ਆਪਾਂ ਸਕਸੈਸ ਰੇਟ ਦੀ ਗੱਲ ਕਰਦੇ ਹਾਂ, ਇਹਨਾਂ ਡਿਫਰੈਂਸ਼ੀਏਟ ਕਰੀਏ ਦੋਨਾਂ ਦਾ ਬਿਟਵੀਨ SPP ਐਂਡ ਨੋਨ SPP, ਕਿੰਨਾ ਫਰਕ ਦੇਖਦੇ ਹੋ? ਦੇਖੋ ਫਰਕ ਇਸ ਤਰ੍ਹਾਂ ਹੈਗਾ ਕਿ SPP ਵਿੱਚ ਇੱਕ ਕਾਲਜ ਜਿਹੜੇ ਹੈਗੇ ਆ ਯੂਨੀਵਰਸਿਟੀਜ਼ ਮੈਂਸ਼ਨ ਹੈਗੇ ਆ ਆਲਰੇਡੀ, ਉਹਨਾਂ ਦੀ ਇੱਕ ਲਿਸਟ ਹੈਗੀ ਹੈ ਤਾਂ ਉਹਦੇ ਵਿੱਚ ਅਗਰ ਆਪਾਂ ਅਪਲਾਈ ਕਰਦੇ ਹਾਂ ਤਾਂ ਉਹਦਾ ਇੱਕ ਸਟ੍ਰਿਕਟ ਕ੍ਰਾਈਟੇਰੀਆ ਹੈਗਾ। ਉਹਦੇ ਵਿੱਚ 6 ਬੈਂਡ ਆਈਲੈਟਸ 'ਚ ਮਿਨੀਮਮ ਚਾਹੀਦੇ ਆ, ਓਵਰਆਲ ਜਿਹੜੇ ਚਾਹੀਦੇ ਹੁੰਦੇ 5.5 ਤੋਂ ਘੱਟ ਕਿਸੇ ਮੋਡਿਊਲ 'ਚ ਹੋਣੇ ਨਹੀਂ ਚਾਹੀਦੇ। ਫਿਰ ਉਹਦੇ 'ਚ ਇੱਕ GIC ਅਕਾਊਂਟ ਹੁੰਦਾ ਉਹ ਮੈਂਡੇਟਰੀ ਹੈਗਾ, ਜਿਸ 'ਚ $10,000 ਆਪਾਂ ਸਕੋਸ਼ੀਆ ਬੈਂਕ ਕੈਨੇਡਾ 'ਚ ਅਪਲਾਈ ਕਰਨਾ ਹੁੰਦਾ। ਤਾਂ ਜਿਹੜਾ SPP ਹੈਗਾ ਉਹ ਇਸਦੇ ਬੇਸ 'ਤੇ ਹੀ ਆਪਾਂ ਐਪਲੀਕੇਸ਼ਨ ਜਿਹੜੀ ਹੈਗੀ ਹੈ ਉਹ ਸਟਾਰਟ ਹੁੰਦੀ ਹੈਗੀ ਆ। ਇਹ ਸਾਰੀ ਚੀਜ਼ਾਂ ਦੀ ਜਿਹੜੀ ਹੈਗੀ ਆ, ਮਤਲਬ ਕਿ ਅਗਰ ਇਹ ਕਾਲਜ 'ਚ ਅਪਲਾਈ ਕਰੋਗੇ SPP ਕਾਲਜ ਹੈਗਾ ਫਿਰ ਉਹਦੇ 'ਚ ਤੁਸੀਂ GIC ਅਕਾਊਂਟ ਆਪਾਂ ਖੋਲ ਸਕਦੇ ਹੋ। ਦੋਨਾਂ ਦਾ ਵੀਜ਼ਾ ਸਕਸੈਸ ਰੇਟ ਕੀ ਰਹੇਗਾ? ਇੱਕ ਬੱਚਾ SPP ਕਰਦਾ ਨੋਨ SPP ਕਰਦਾ, ਆਊਟ ਆਫ 100 ਕਿੰਨੇ ਪਰਸੈਂਟ ਦੇਖਦੇ ਹੋ SPP ਦਾ ਪਰਸੈਂਟੇਜ ਰਹਿੰਦਾ ਸਕਸੈਸ ਦਾ ਤੇ ਨੋਨ SPP ਦਾ? ਦੇਖ ਸਾਨੂੰ ਤਾਂ SPP 'ਚ ਵੀ ਸਾਡੀ ਪਰਸੈਂਟੇਜ ਬਹੁਤ ਵਧੀਆ, ਵੀਜ਼ਾ ਸਕਸੈਸ ਰੇਟ ਬਹੁਤ ਵਧੀਆ, ਨੋਨ SPP ਵੀ ਬਹੁਤ ਵਧੀਆ ਕਿਉਂਕਿ ਅਸੀਂ ਜਿਹੜੇ ਨੋਨ SPP ਕਾਲਜਿਸ ਵੀ ਆ ਸਾਡੇ ਕੋਲ ਗਵਰਨਮੈਂਟ ਕਾਲਜ ਯੂਨੀਵਰਸਿਟੀ ਹੈਗੇ ਆ ਉਹ ਵੀ ਉਹਨਾਂ 'ਚ ਵੀ ਸਕਸੈਸ ਰੇਟ ਬਹੁਤ ਅੱਛਾ ਕਿਉਂਕਿ ਬੱਚੇ ਦੀ ਅਕੈਡਮਿਕ ਪ੍ਰੋਫਾਈਲ ਅਗਰ ਅੱਛੀ ਹੈਗੀ ਹੈ ਤਾਂ ਉਹਦਾ ਕੈਨੇਡਾ ਵਿੱਚ ਦੇਖਿਆ ਗਿਆ ਵੀਜ਼ਾ ਲੱਗਦਾ ਹੀ ਲੱਗਦਾ ਹੈ। ਚਾਮਸ ਵੱਲੋਂ ਕੀ ਪ੍ਰੈਫਰ ਕੀਤਾ ਜਾਂਦਾ ਜਿਹਨੂੰ ਨੋਨ SPP ਅਪਲਾਈ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੀ ਪ੍ਰੋਫਾਈਲ, ਕਿਸ ਤਰ੍ਹਾਂ ਦਾ ਸਟੂਡੈਂਟ ਹੋਣਾ ਚਾਹੀਦਾ? ਅੱਛਾ ਅਕੈਡਮਿਕ ਸਟੂਡੈਂਟ ਹੋਏ, ਪੜ੍ਹਾਈ ਵਿੱਚ ਮਤਲਬ ਕਿ ਉਹਦੇ ਮਾਰਕਸ ਮੁਕਸ ਅੱਛੇ ਹੋਣ, ਆਈਲੈਟਸ ਬੈਂਡ ਵਧੀਆ ਹੋਣ, ਬੈਕਗ੍ਰਾਊਂਡ ਅੱਛਾ ਹੋਏ, ਮਤਲਬ ਕਿ ਇਹ ਸਾਰੀ ਚੀਜ਼ਾਂ ਜਿਹੜੀ ਹੈਗੀਆਂ ਅਗਰ ਇਹ ਹੈਗੀਆਂ ਤਾਂ ਅਗਰ ਕਿਸੇ ਬੱਚੇ ਨੇ ਨੋਨ SPP ਕਾਲਜ ਵੀ ਅਪਲਾਈ ਕਰਨਾ ਹੈ, ਕਿਸੇ ਗਵਰਨਮੈਂਟ ਵੱਡੇ ਕਾਲਜ ਕਾਫੀ ਉੱਥੇ ਹੈਗੇ ਜਿਹੜੇ ਹਾਲੇ ਤੱਕ SPP ਦੀ ਲਿਸਟ ਵਿੱਚ ਨਹੀਂ ਹੈ ਕਿ ਯੂਨੀਵਰਸਿਟੀਆਂ ਉਹ ਵੀ ਨਹੀਂ ਹੈਗੀਆਂ, ਸੋ ਤੁਸੀਂ ਉਹਨਾਂ ਵਿੱਚ ਅਪਲਾਈ ਕਰ ਸਕਦੇ ਹੋ। ਅਸੀਂ ਕਾਫੀ ਸਟੂਡੈਂਟਸ ਦੇ ਨੋਨ SPP ਵਿੱਚ ਵੀ ਵੀਜ਼ਾ ਲਗਵਾਏ ਹੈਗੇ। ਸੋ ਇਹ ਨਹੀਂ ਵੀ ਵੀਜ਼ਾ ਨੋਨ SPP ਨਹੀਂ ਆਉਂਦੇ? ਰਾਹੁਲ ਜੀ ਦਾ ਇਹ ਕਹਿਣਾ ਵੀ ਪ੍ਰੋਫਾਈਲ ਟੂ ਪ੍ਰੋਫਾਈਲ ਮੈਟਰ ਕਰਦਾ, ਜੇ ਪ੍ਰੋਫਾਈਲ ਚੰਗੀ ਹੈ ਨੋਨ SPP 'ਚ ਵੀਜ਼ਾ ਆਏਗਾ, ਬਟ ਸਿਰਫ ਇਸ ਗੱਲੋਂ 5 ਬੈਂਡ 5.5 ਬੈਂਡ ਨਾਲ ਬੈਂਡਸ ਦੇ ਸਿਰ 'ਤੇ ਵੀਜ਼ਾ ਨਹੀਂ ਮਿਲਣਾ। ਅਕੈਡਮਿਕ ਵੀ ਦੇਖੇ ਜਾਣੇ ਨੇ, ਤੁਹਾਡਾ ਪਾਸ ਕੀਤਾ ਹੋਇਆ, ਕਿੰਨੇ ਸਕੋਰ ਤੁਸੀਂ ਕੀਤੇ, ਕੀ ਗ੍ਰੇਡਸ ਲਏ ਆ, ਉਹਨਾਂ ਦੇ ਸਿਰ 'ਤੇ ਵੀਜ਼ਾ ਆਉਣਾ। ਸੋ ਹਰ ਚੀਜ਼ ਨੂੰ ਜਾਂਚ ਕੇ ਪਰਖ ਕੇ ਫਿਰ ਕਿਤੇ ਅਪਲਾਈ ਕੀਤਾ ਜਾਵੇ। ਇੱਕ ਰਾਹੁਲ ਜੀ ਬੜੀ ਧਾਰਨਾ ਬਣ ਚੁੱਕੀ ਹੈ ਕਾਫੀਆਂ ਦੇ ਮਨ ਦੇ ਵਿੱਚ, ਜਾਂ ਬਣਾਈ ਜਾ ਚੁੱਕੀ ਹੈ ਕਹੀਏ, ਵੀ ਕੈਨੇਡਾ ਬਿਨਾਂ ਮੈਥਸ ਤੋਂ ਨਹੀਂ ਜਾਇਆ ਜਾ ਸਕਦਾ, ਜਾਂ ਜੇ ਮੈਥਸ ਦੇ ਵਿੱਚ ਨੰਬਰ ਚੰਗੇ ਨਹੀਂ ਹੈ ਤਾਂ ਕੈਨੇਡਾ ਵੀਜ਼ਾ ਨਹੀਂ ਆਉਣਾ। ਇਹ ਐਸੀਆਂ ਕਾਫੀ ਗੱਲਾਂ ਸੁਣਨ ਨੂੰ ਮਿਲਦੀਆਂ ਸਟੂਡੈਂਟਸ ਵੱਲੋਂ। ਦੇਖੋ ਇਹ ਗੱਲ ਕੁਛ ਹੱਦ ਤੱਕ
ਸੋ ਉਹ ਇਹੋ ਜਿਹੀ ਕੋਈ ਗੱਲ ਨਹੀਂ, ਅਸੀਂ ਇਸ ਵਾਰੀ ਘੱਟੋ ਘੱਟ ਇਹੋ ਜਿਹੇ 100-150 ਸਟੂਡੈਂਟ ਹੋਣਾ ਜਿਨ੍ਹਾਂ ਦਾ ਵੀਜ਼ਾ ਲਗਵਾਇਆ ਹੋਣਾ, ਕੋਈ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੈਗੀ। ਮਤਲਬ ਕਿ ਮੈਥਸ ਦੀ ਜਿਹੜੀ ਰਿਕੁਆਇਰਮੈਂਟ ਹੈਗੀ ਹੈ, ਕਾਫੀ ਕਾਲਜਿਸ ਔਰ ਯੂਨੀਵਰਸਿਟੀਜ਼ ਨੇ ਕੁਝ ਪ੍ਰੋਗਰਾਮਸ ਐਗਜ਼ੈਂਪਟ ਕੀਤੀ ਹੁੰਦੀ ਹੈ ਇਹੀ ਪ੍ਰੋਗਰਾਮਸ ਵਿੱਚ, ਤਾਂ ਜ਼ਰੂਰੀ ਨਹੀਂ ਹੈ ਕਿ ਮਤਲਬ ਕਿ ਮੈਥਸ ਹੋਣਾ, ਮਤਲਬ ਕਿ ਹਰ ਜਿਹੜਾ ਪ੍ਰੋਗਰਾਮ ਆਪਾਂ ਉੱਥੇ ਕੋਰਸ ਬੱਚੇ ਨੂੰ ਦੇਣਾ ਹੈਗਾ ਉਹਦੇ 'ਚ ਰਿਕੁਆਇਰਡ ਹੁੰਦਾ ਹੀ ਹੁੰਦਾ। ਸੋ ਲੇਕਿਨ ਮੈਥਸ ਦੇ ਮਾਰਕਸ ਜਿਹੜੇ ਨੋਨ ਮੈਡੀਕਲ ਸਟੂਡੈਂਟ, ਜਿਸ ਤਰ੍ਹਾਂ ਆਪਾਂ ਗੱਲ ਕਰੀਏ, ਉਹਨਾਂ ਨੂੰ ਅਗਰ ਕੋਈ ਇੰਜੀਨੀਅਰਿੰਗ ਪ੍ਰੋਗਰਾਮ 'ਚ ਭੇਜ ਰਹੇ ਹਾਂ ਜਾਂ ਕੋਈ ਹੋਰ ਅੱਛੇ ਟੈਕਨੋਲੋਜੀ ਪ੍ਰੋਗਰਾਮ 'ਚ ਭੇਜ ਰਹੇ ਹਾਂ, ਸੋ ਆਪਾਂ ਨੂੰ ਦੇਖਣਾ ਪੈਂਦਾ ਹੈਗਾ ਕਿ ਉਹਦੇ ਵਿੱਚ ਮੈਥਸ ਦੇ ਮਾਰਕਸ ਉਹਦੇ ਕਿੰਨੇ ਕੁ ਹੈਗੇ ਆ, ਔਰ ਕਾਲਜ ਦੀ ਰਿਕੁਆਇਰਮੈਂਟ ਕੀ ਕਹਿੰਦੀ ਹੈਗੀ ਹੈ, ਉਹ ਬੜਾ ਧਿਆਨ ਰੱਖਣ ਵਾਲੀ ਚੀਜ਼ ਹੁੰਦੀ ਹੈ। ਕਿਉਂਕਿ ਸਾਡੇ ਕੋਲ ਇੰਨੇ ਕਾਲਜ ਯੂਨੀਵਰਸਿਟੀ ਹੈਗੇ ਆ, ਉਹ ਹਮੇਸ਼ਾ ਸਾਨੂੰ ਇੱਕ ਰਿਕੁਆਇਰਮੈਂਟ ਭੇਜਦੇ ਹੈਗੇ ਆ ਕਿ ਇੰਨੇ ਕੁ ਬੱਚੇ ਦੇ ਮਾਰਕਸ ਹੋਣਗੇ ਤਾਂ ਹੀ ਅਸੀਂ ਅੱਗੇ ਐਡਮਿਸ਼ਨ ਕਰਾਂਗੇ। ਚਲੋ ਇਹ ਤਾਂ ਹੋਇਆ ਵੀ ਮੈਥਸ ਤੋਂ ਬਿਨਾਂ ਬੱਚਿਆਂ ਨੂੰ ਮੇਰੇ ਕੋਲ ਸੋਲਵ ਹੋ ਗਿਆ ਹੋਊਗਾ ਇਹ ਸਵਾਲ ਜਿਹੜਾ ਪੁੱਛਦੇ ਵੀ ਮੈਥਸ ਤੋਂ ਬਿਨਾਂ ਜਾਇਆ ਜਾ ਸਕਦਾ ਕਿ ਨਹੀਂ। ਦੂਸਰੀ ਜਿਹੜੀ ਪ੍ਰੋਬਲਮ ਰਹਿੰਦੀ ਹੈ ਉਹ ਰਹਿੰਦੀ ਹੈ ਕੈਨੇਡਾ ਦੇ ਵਿੱਚ, ਜੋ ਬੱਚਾ ਅਪਲਾਈ ਕਰਦਾ ਬਾਅਦ 'ਚ ਪਤਾ ਲੱਗਦਾ ਵੀ ਨਹੀਂ ਇਹਦੇ ਤਾਂ ਸੀਟ ਫੇਲਸ ਹੋ ਚੁੱਕੀਆਂ ਨੇ, ਤੁਸੀਂ ਹੋਰ ਕੋਰਸ ਲੈ ਲਓ। ਹੁਣ ਅੱਜ ਦੀ ਡੇਟ 'ਚ ਗੱਲ ਕਰੀਏ 2015 ਜਨਵਰੀ ਦੀ ਆਫਰ ਲੈਟਰਸ ਆਉਣੇ ਸ਼ੁਰੂ ਹੋ ਗਿਆ, ਕਈ ਜਗ੍ਹਾ ਇਹ ਵੀ ਖਬਰ ਆ ਰਹੀ ਹੈ ਰਾਹੁਲ ਜੀ ਵੀ ਮੇ ਇਨਟੇਕ ਦੀ ਵੀ ਲੈਟਰਸ ਆ ਰਹੀਆਂ ਨੇ। ਇੱਥੇ ਬੱਚਾ ਕਨਫਿਊਜ਼ ਕਾਫੀ ਹੁੰਦਾ ਵੀ ਇੰਨੀ ਜਲਦੀ ਵੀ ਆਫਰ ਲੈਟਰ, ਹਜੇ ਤਾਂ ਬੱਚਾ ਜਿਹੜਾ 2015 ਨੂੰ ਬਹੁਤ ਦੂਰ ਦੇਖ ਰਿਹਾ। ਹਾਂਜੀ, ਬਟ ਹੁਣ ਇਹ ਗੱਲ ਹੈ ਨਾ ਕਿ ਸਟੂਡੈਂਟਸ ਹੁਣ ਆਈਲੈਟਸ ਵਗੈਰਾ ਦੀ ਡੇਟਸ ਲੈ ਰਹੇ ਆ, ਉਹਨਾਂ ਨੂੰ ਵੀ ਪਤਾ ਕਿ ਸਤੰਬਰ ਵੀ ਹੁਣ ਆਈਲੈਟਸ ਦੀ ਕੋਈ ਡੇਟ ਨਹੀਂ ਮਿਲੀ, ਹੁਣ ਅਕਤੂਬਰ ਦੀ ਡੇਟਸ ਮਿਲ ਰਹੀਆਂ। ਸੋ ਸਾਰੇ ਬੱਚੇ ਜਿਹੜੇ ਕਿ ਹੁਣ ਇਸ ਟਾਈਮ ਆਪਣਾ ਆਈਲੈਟਸ ਦੀ ਪ੍ਰੈਪਰੇਸ਼ਨ ਕਰ ਰਹੇ ਹੈਗੇ ਆ, ਚਾਹੇ ਉਹ ਸਟੂਡੈਂਟ 12ਵੀਂ ਦਾ ਹੋਏ, ਚਾਹੇ ਉਹ ਸਟੂਡੈਂਟ ਨੇ ਡਿਪਲੋਮਾ ਕੀਤਾ ਹੋਇਆ 3 ਸਾਲ ਦਾ ਪੋਲੀਟੈਕਨਿਕ ਦਾ, ਚਾਹੇ ਉਹਨੇ ਬੀਟੈਕ ਕੀਤੀ ਹੈ, ਕੋਈ ਮਾਸਟਰਸ ਕੀਤੀ ਹੋਈ ਹੈ, ਅਤੇ ਜਿਹਨੇ ਪੜ੍ਹਨ ਲਈ ਜਾਣਾ ਹੈ ਕੈਨੇਡਾ, ਅਗਰ ਉਹ ਕੋਈ ਵੀ ਇੰਗਲਿਸ਼ ਦਾ ਟੈਸਟ ਜਿਸ ਤਰ੍ਹਾਂ ਆਈਲੈਟਸ ਕੋਈ ਕਰ ਰਹੇ ਹੈਗੇ ਆ, ਤਾਂ ਉਹਨਾਂ ਨੂੰ ਮੇਰੀ ਇਹੀ ਰਾਏ ਹੈ ਕਿ ਉਹ ਅਗਰ ਜਨਵਰੀ ਇਨਟੇਕ ਲਈ ਇਸ ਟਾਈਮ ਦੇਖ ਰਹੇ ਹੈਗੇ ਆ, ਤਾਂ ਉਹਨਾਂ ਨੂੰ ਕੰਡੀਸ਼ਨਲ ਆਫਰ ਲੈਟਰ ਜਿਹੜੀ ਕਾਲਜ ਔਰ ਯੂਨੀਵਰਸਿਟੀ ਤੋਂ ਮਿਲਦੀ ਹੈਗੀ ਹੈ ਉਹਨੂੰ ਅਪਲਾਈ ਕਰਨੀ ਚਾਹੀਦੀ ਹੈ। ਬਿਕੋਜ਼ ਜਦ ਤੁਹਾਡੀ ਆਫਰ ਲੈਟਰ ਆ ਜਾਂਦੀ ਹੈਗੀ ਹੈ, ਤਾਂ ਤੁਸੀਂ ਕੀ ਕਹਿੰਦੇ ਹੈਗੇ ਆਪਣਾ ਅਗਲਾ ਪ੍ਰੋਸੀਜਰ ਸਟਾਰਟ ਕਰਨਾ ਹੁੰਦਾ, ਤੁਸੀਂ ਆਪਣਾ GIC ਅਕਾਊਂਟ ਜਿਹੜਾ ਕੈਨੇਡਾ ਵਿੱਚ ਖੋਲ੍ਹਣਾ ਹੁੰਦਾ, ਤਾਂ ਉਹਨੂੰ ਟਾਈਮ ਲੱਗਦਾ ਹੈਗਾ, ਉਹਦੇ 'ਚ ਕਾਫੀ ਸਮਾਂ ਲੱਗ ਜਾਂਦਾ। ਹਾਂਜੀ, ਤਾਂ ਮਤਲਬ ਕਿ ਅਗਰ ਆਪਾਂ ਥੋੜ੍ਹਾ ਜਿਹਾ ਪਲੈਨਿੰਗ ਨਾਲ ਚੱਲੀਏ ਕਿ ਬੱਚੇ ਨੂੰ ਹੁਣੀ ਆਪਾਂ, ਕਿਉਂਕਿ ਬੱਚਿਆਂ ਦੇ ਅਕੈਡਮਿਕ ਅਗਰ ਅੱਛਾ ਹੈਗਾ ਤਾਂ ਉਹਨਾਂ ਦਾ ਜ਼ਰੂਰ ਉਹਨਾਂ ਦੇ ਆਈਲੈਟਸ ਵਿੱਚ ਵੀ ਅੱਛੇ ਬੈਂਡ ਹੀ ਆਉਣਗੇ। ਸੋ ਥੋੜ੍ਹਾ ਬਹੁਤਾ ਇਸ ਤਰ੍ਹਾਂ ਆਪਣਾ ਟਾਈਮ ਬਚਾਉਣ ਲਈ 1.5-2 ਮਹੀਨੇ ਬੱਚੇ ਦੇ ਬਚ ਜਾਣਗੇ, ਤਾਂ ਉਸ ਟਾਈਮ ਤੱਕ ਜਦ ਤੱਕ ਆਈਲੈਟਸ ਦਾ ਰਿਜ਼ਲਟ ਆਉਣਾ, ਆਪਾਂ ਪ੍ਰੋਸੈਸਿੰਗ ਬੱਚੇ ਦੀ ਆਲਮੋਸਟ 75-80% ਤੱਕ ਖਤਮ ਕਰ ਦਾਂਗੇ। ਜਦ ਆਈਲੈਟਸ ਆ ਜਾਏਗਾ ਰਿਜ਼ਲਟ ਉਹਨਾਂ ਦਾ, ਤਾਂ ਆਪਾਂ ਅੱਗੇ ਜਿਹੜੀ ਪ੍ਰੋਸੈਸਿੰਗ 20-25% ਬਚੀ ਹੋਈ ਹੈ, ਤਾਂ ਆਪਾਂ ਉਸ ਟਾਈਮ ਕੰਪਲੀਟ ਕਰ ਲਾਂਗੇ। ਉਹਦੇ ਨਾਲ ਇਹ ਜ਼ਰੂਰ ਹੋ ਜਾਏਗਾ ਕਿ ਬੱਚਾ ਜਨਵਰੀ ਇਨਟੇਕ ਵਿੱਚ ਉੱਥੇ ਕੈਨੇਡਾ 'ਚ ਪਹੁੰਚ ਜਾਏਗਾ। ਉਹ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਮਈ ਦੇ ਵੀ ਕੋਰਸਿਸ ਓਪਨ ਹੈ, ਬਿਲਕੁਲ ਠੀਕ ਗੱਲ ਹੈ ਕਿ ਮਈ ਦੇ ਵੀ ਕੋਰਸਿਸ, ਜਿਸ ਤਰ੍ਹਾਂ ਕਾਫੀ ਸਾਡੇ ਕੋਲ ਯੂਨੀਵਰਸਿਟੀਜ਼ ਔਰ ਕਾਲਜਿਸ ਹੈਗੇ ਆ ਜਿਨ੍ਹਾਂ ਕੋਲ ਪੋਸਟ ਗ੍ਰੈਜੂਏਟ ਜਾਂ ਮਾਸਟਰਸ ਪ੍ਰੋਗਰਾਮ ਜਿਹੜੇ ਹੈਗੇ ਉਹ ਮਈ ਵਿੱਚ ਹੀ ਹੈਗੇ ਆ, ਸੋ ਉਹ ਵੀ ਇਸ ਟਾਈਮ ਓਪਨ ਹੈਗੇ ਆ। ਹੋਰ ਕਈ ਬੱਚੇ ਜਿਹੜੇ ਦੇਖਦੇ ਹੁੰਦੇ ਹੈਗੇ ਜੀ ਯੂਨੀਵਰਸਿਟੀ ਤੋਂ ਆਫਰ ਲੈਟਰ ਲੇਟ ਆਉਂਦੀ ਹੈਗੀ ਆ, ਟਾਈਮ ਲੱਗਦਾ, ਤਾਂ ਉਹਦੇ 'ਚ 2-3 ਮਹੀਨੇ ਕਾਫੀ ਉਹਨਾਂ ਦੀ ਪ੍ਰੋਸੈਸਿੰਗ ਦਾ ਟਾਈਮ ਹੁੰਦਾ, ਤਾਂ ਬੱਚੇ ਹੁਣੀ ਤੋਂ ਹੀ ਕਈ ਆਪਣੇ ਮਈ ਇਨਟੇਕ ਲਈ ਵੀ ਅਪਲਾਈ ਕਰ ਰਹੇ ਆ। ਜੀ, ਇਹ ਚੀਜ਼ਾਂ ਕਾਊਂਟ ਕਰਦੀਆਂ ਨੇ ਜਦੋਂ ਇੱਕ ਐਕਸਪਰਟ ਆਪਣੇ ਨਾਲ ਜੁੜਦੇ ਨੇ ਅਤੇ ਉਹ ਆਪਣਾ ਐਕਸਪੀਰੀਅੰਸ ਸਾਂਝਾ ਕਰਦੇ ਵੀ ਸਟੂਡੈਂਟ ਕਿਵੇਂ ਕਿੱਥੇ ਗਲਤੀਆਂ ਕਰ ਰਿਹਾ। ਸਟੂਡੈਂਟ ਆ ਜਨਵਰੀ ਨੂੰ ਬਹੁਤ ਦੂਰ ਦੇਖਦਾ ਵੀ ਸਪਤੰਬਰ, ਅਕਤੂਬਰ, ਨਵੰਬਰ, ਦਸੰਬਰ 4 ਮਹੀਨੇ ਨੇ, ਉਹ 4 ਮਹੀਨਿਆਂ 'ਚ ਦਸੰਬਰ ਅੱਧਾ ਛੁੱਟੀਆਂ 'ਚ ਲੰਘ ਜਾਣਾ, ਉਸ ਤੋਂ ਬਾਅਦ GIC ਦਾ ਵੀ ਟਾਈਮ, ਹਰ ਚੀਜ਼ ਦੱਸੀ ਗਈ ਹੈ ਤੁਹਾਨੂੰ ਇਹਦੇ ਵਿੱਚ ਟੈਕਨੀਕਲ। ਇਹ ਸ਼ੋਅ ਦੇ ਵਿੱਚ ਕੋਸ਼ਿਸ਼ ਇਹੀ ਰਹਿੰਦੀ ਵੀ ਹਰ ਐਕਸਪਰਟ ਨੂੰ ਤੁਹਾਡੇ ਅੱਗੇ ਰੂਬਰੂ ਕਰੀਏ ਤਾਂ ਕਿ ਉਹਨਾਂ ਦਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਹੋ ਸਕੇ। ਕੋਈ ਵੀ ਮਨ ਦੇ ਵਿੱਚ ਸਵਾਲ ਰਹਿੰਦਾ ਤਾਂ TV ਸਕਰੀਨ 'ਤੇ ਫਲੈਸ਼ ਹੋ ਰਹੇ ਨੰਬਰਾਂ 'ਤੇ ਕਾਲ ਕਰਕੇ ਜਾਂ ਉਹਨਾਂ ਦੇ ਨੰਬਰਾਂ 'ਤੇ ਮੈਸੇਜ ਕਰਕੇ, ਐਡਰੈਸ 'ਤੇ ਵਿਜ਼ਿਟ ਕਰਕੇ ਜਾਣਕਾਰੀ ਜਿਹੜੀ ਹੈ ਲਈ ਜਾ ਸਕਦੀ ਹੈ। ਸੋ ਜਿਹੜੇ ਸੈਮੀਨਾਰਸ ਚੰਡੀਗੜ੍ਹ, ਲੁਧਿਆਣਾ ਅਤੇ ਅੰਮ੍ਰਿਤਸਰ ਵਿਖੇ ਕਰਵਾਏ ਜਾ ਰਹੇ ਨੇ, ਉਹਨਾਂ ਦੀ ਵੀ ਜਿਹੜੀ ਅਪੁਆਇੰਟਮੈਂਟ ਹੈਗੀ ਤੁਸੀਂ ਇਹਨਾਂ ਨੂੰ ਮਿਲ ਸਕਦੇ ਹੋ, ਅਤੇ ਉਹਨਾਂ ਦੇ ਰਿਪ੍ਰਜੈਂਟੇਟਿਵ ਜਿਹੜੇ ਯੂਨੀਵਰਸਿਟੀ ਕਾਲਜਿਸ ਦੇ ਵਿੱਚ ਵਿਜ਼ਿਟਸ ਕਰ ਰਹੇ ਨੇ, ਉਹਨਾਂ ਨਾਲ ਸਿੱਧਾ ਰਾਬਤਾ ਕਾਇਮ ਕਰਕੇ ਜਾਣਕਾਰੀ ਜਿਹੜੀ ਉਹ ਲਈ ਜਾ ਸਕਦੀ ਹੈ। ਤਾਂ ਉਹਦੀ ਇੱਕ ਤਰਾਸਦੀ ਰਹੀ ਹੈ ਵੀ ਜਦੋਂ ਪੰਜਾਬੀ ਸਟੂਡੈਂਟਸ ਦੀ ਗੱਲ ਕਰਦੇ ਹਾਂ ਤਾਂ ਕੋਰਸਿਸ ਵੱਲ ਜਦੋਂ ਝਾਤ ਮਾਰੀਏ ਤਾਂ ਜ਼ਿਆਦਾਤਰ ਬੱਚਿਆਂ ਦਾ ਕਦੀ ਸਵਾਲ ਇਹ ਨਹੀਂ ਰਿਹਾ ਵੀ ਕੋਰਸ ਰੈਲੇਵੈਂਟ, ਜੇ ਮੈਨੂੰ ਆਹ ਮਿਲ ਰਿਹਾ ਹੈ ਤਾਂ ਰਾਹੁਲ ਜੀ ਇਹ ਕੋਰਸ ਮੈਨੂੰ ਅੱਗੇ ਕਿਵੇਂ ਫਿਊਚਰ ਦੇ ਵਿੱਚ ਜਿਹੜਾ ਹੈਲਪ ਕਰੇਗਾ ਜਾਂ ਮੈਂ ਕਿਵੇਂ ਇਹਨੂੰ ਕੰਟੀਨਿਊ ਕਰੂੰਗਾ। ਹਮੇਸ਼ਾ ਇਹ ਕਿਹਾ ਜਾਂਦਾ ਸਰ ਮੇਰਾ ਇਹ ਅਕੈਡਮਿਕ ਹੈ, ਇਹ ਮੇਰਾ ਪਾਸਪੋਰਟ, ਵੀਜ਼ਾ ਲੱਗ ਜਾਏਗਾ। ਸਵਾਲ ਵੀਜ਼ਾ ਲੈਣ ਤੱਕ ਬੱਚਾ ਸੀਮਿਤ ਰਹਿ ਗਿਆ, ਉਹ ਨੁਕਸਾਨਦੇਹ ਨਹੀਂ ਹੈ ਕਿਤੇ ਨਾ ਕਿਤੇ ਵੀ ਆਪਣੇ ਕੋਰਸ ਬਾਰੇ ਨੌਲੇਜ ਨਹੀਂ ਲਈ ਜਾ ਰਹੀ, ਅਵੇਅਰ ਨਹੀਂ ਹੋਇਆ ਜਾ ਰਿਹਾ ਸਟੂਡੈਂਟ ਵੀਜ਼ਾ ਜਾ ਰਿਹਾ ਬੱਚਾ। ਨਹੀਂ ਨਹੀਂ, ਇਹ ਬਿਲਕੁਲ ਤੁਹਾਡੀ ਠੀਕ ਗੱਲ ਹੈ, ਮਤਲਬ ਕਿ ਬੱਚਾ ਜਦ ਤੁਹਾਡੇ ਕੋਲ ਆਉਂਦਾ ਹੈਗਾ ਤਾਂ ਪਹਿਲੇ ਉਹਨੂੰ ਅਵੇਅਰ ਕੀਤਾ ਜਾਏ ਕਿ ਮਤਲਬ ਕਿ ਜੋ ਵੀ ਉਹਦਾ ਪ੍ਰੀਵੀਅਸ ਬੈਕਗਰਾਉਂਡ ਹੈ। ਕੈਨੇਡਾ ਵਿੱਚ ਸਭ ਤੋਂ ਵੱਡੀ ਗੱਲ ਇਹ ਦੇਖੀ ਜਾਂਦੀ ਹੈ ਕਿ ਪ੍ਰੀਵੀਅਸ ਬੈਕਗਰਾਉਂਡ ਦੇ ਨਾਲ ਮੈਚ ਕਰਕੇ
वीजा आना बहुत डिफिकल्ट है फिर जी। बिल्कुल, कोई भी मन दे विच डाउट आज दी डिस्कशन जो कैनेडा बारे की गई है थोड़े आ रही है, कोई कन्फ्यूजन है, कोई डाउट है तो क्लीयर किया जा सकता चाम्स दे नाल उन्हां दे नंबर ते कॉल करके जे टीवी स्क्रीन ते फ्लैश हो रहे हैं इन्हें ऑफिस विजिट करके। जदों असी गल करते हैं ऑफिस विजिट करो तो एक जरूर बेनती करी दी हर वारी अपने अकैडमिक जो डॉक्यूमेंट्स वो जरूर लैके जाया करो। कई बार बच्चे बिना अकैडमिक डॉक्यूमेंट तो जाते हैं तो एक्सपर्ट लई जिहड़ा असैसमेंट करना और उन्होंने ऑप्शन दसना उन्होंने पॉसिबिलिटीज दसना मुश्किल हो जाता। सो जो तुम सामने उन्होंने अकैडमिक लैके जाओगे तो सही तरह असैसमेंट करके तुम्हें गाइड कर सकेंगे। असैसमेंट फ्री ऑफ कॉस्ट करवाई जा सकती है चाहे चांस नाल तुसी ऑफिस विजिट करो या इन्हों के सैमीनार जिहड़ा फेयर लग रहा एजुकेशन उन्होंने विजिट करो। फ्री ऑफ कॉस्ट काउंसलिंग जी दी जाएगी तो जो असैसमेंट है वो बिल्कुल फ्री किया जाएगा। सो कैनेडा लैके जिनी डिस्कशन हुई उम्मीद करते हैं हल हो गए होएंगे। फिर भी हूँ थोड़ा जहा मैं कहूँगा दूसरे स्टूडेंट्स भी क्योंकि हर तरह का दर्शक जिहड़ा स्टूडेंट के रूप में साडे नाल जुड़िया हुंदा सो उहदे च की हुंदा भी न्यूजीलैंड वाले भी काफ़ी इनफॉर्मेशन चाहुंदे हुंदे ने, आस्ट्रेलिया वाले भी, हर कोई जानता भी चाम्स न्यूजीलैंड आस्ट्रेलिया लई भी एक्सपर्ट है उहदे च भी काफ़ी सर्विसिज दे रहे हैं। सो कोशिश यही है जिन्ना क समा बचा न्यूजीलैंड ते आस्ट्रेलिया वाले बच्चों लई भी गल कर लईए। न्यूजीलैंड खासकर अज मैं कहूँगा इसलिए जरूरी हो गया डिस्कशन करना क्योंकि उन्हें डाउट्स जिन्हें कैनेडा बारे ने शायद उस तो वध हुण न्यूजीलैंड जा गए खासकर विदाउट IELTS विदाउट IELTS जिहड़ा ओपन होने करके किन्ने सहमत हो भी उस तो बच्चा ज्यादा कन्फ्यूज होना शुरू हो गया। हाँ जी, बट ये है कि हम मार्केट में अजकल काफ़ी स्टूडेंट्स हैं जेडे कि इन्ना क अवेयर हो गए हैं कि न्यूजीलैंड इस टाइम उन्होंने फ्रेंड्स नू देख के या कुछ भी मतलब कि जो एडवर्टाइजमेंट चल रही हैं कि हम विदाउट IELTS जेडे है बच्चे जा सकते हैं लेकिन वो किस तरह जा सकते हैं वो क्वेश्चन मार्क हैगा। हूँ बच्चे जेडे है अगर उन्होंने पुराना इंग्लिश मीडियम हैगा तो इंग्लिश उन्होंने अच्छे नंबर है कई कॉलेज और जो यूनिवर्सिटीज़ है ਉਹ ਉਹਨਾਂ ਨੂੰ ਅਸੈਪਟ ਕਰਦੇ ਹੈਗੇ ਆ ਵਿਦਆਊਟ IELTS ਜਾਂ ਕੋਈ ਹੋਰ ਇੰਗਲਿਸ਼ ਟੈਸਟ। ਜ਼ਿਆਦਾਤਰ ਵਿਦਆਊਟ IELTS ਉਹ ਪ੍ਰੋਫਾਈਲ ਨੂੰ ਕਹਿ ਕੇ ਵੇਚਿਆ ਜਾ ਰਿਹਾ ਜਿਹਨੂੰ ਵਿਦਆਊਟ IELTS ਦਾ ਮਤਲਬ ਵਿਦਆਊਟ ਅੰਗਰੇਜ਼ੀ ਵਿਦਆਊਟ ਇੰਗਲਿਸ਼ ਕਿਹਾ ਜਾ ਰਿਹਾ ਉਹ ਕਿੰਨਾ ਸਹੀ ਹੈ ਉਹ ਚੀਜ਼ਾਂ ਜਿਹੜੇ ਅਪਲਾਈ ਕੀਤੇ ਜਾ ਰਹੇ ਨੇ ਫਿਰ ਰਿਜੈਕਸ਼ਨ ਲਏ ਜਾ ਰਹੇ। ਨਹੀਂ ਉਹ ਬਿਲਕੁਲ ਠੀਕ ਨਹੀਂ ਹੈ ਜੀ ਕਿ ਪਹਿਲੀ ਤਾਂ ਇਹੀ ਚੀਜ਼ ਹੈ ਹੁਣ ਚਾਮਸ ਮਤਲਬ ਕਿ ਸਾਡੀ ਕੰਪਨੀ ਤਾਂ ਅਸੀਂ ਜਦ ਸਟੂਡੈਂਟ ਆਉਂਦਾ ਹੈ ਅਸੀਂ ਉਹਦੇ ਨਾਲ ਬਿਲਕੁਲ ਪ੍ਰੋਪਰਲੀ ਇੱਕ ਥੋੜ੍ਹਾ ਜਿਹਾ ਇੰਟਰਵਿਊ ਸੈਸ਼ਨ ਰੱਖਦੇ ਹਾਂ ਕਿ ਉਹਨੂੰ ਇੰਗਲਿਸ਼ ਆਉਂਦੀ ਵੀ ਹੈ ਜਾਂ ਨਹੀਂ ਆਉਂਦੀ ਹੈਗੀ। ਕਦੋਂ ਪਹਿਲੇ ਆਪ ਜਜਮੈਂਟ ਕੀਤੀ ਜਾਵੇ? ਬਿਲਕੁਲ, ਅਸੀਂ ਪਹਿਲਾਂ ਆਪਣੇ ਜਜਮੈਂਟ ਕਰਦੇ ਹਾਂ, ਅਸੈਸਮੈਂਟ ਕਰਦੇ ਹਾਂ ਕਿ ਇਹਦੀ ਇੰਗਲਿਸ਼ ਲੈਵਲ ਅੱਛਾ ਹੈਗਾ, ਅਗਰ ਹੈਗਾ ਤਾਂ ਫਿਰ ਵਿਦਆਊਟ IELTS ਅਸੀਂ ਉਹਦਾ ਅਪਲਾਈ ਕਰ ਸਕਦੇ ਹਾਂ ਕਿਉਂਕਿ ਹੁਣ IPP ਪ੍ਰੋਗਰਾਮ ਵੀ ਚੱਲ ਰਿਹਾ ਹੈਗਾ ਨਿਊਜ਼ੀਲੈਂਡ ਦਾ, ਉਹ ਬਹੁਤ ਵਧੀਆ ਚੱਲ ਰਿਹਾ। ਸੋ ਉਹਦੇ ਵਿੱਚ ਕਿਉਂਕਿ ਚਾਮਸ ਸਾਡੀ ਕੰਪਨੀ ਐਜੂਕੇਸ਼ਨ ਨਿਊਜ਼ੀਲੈਂਡ ਰੈਕਗਨਾਈਜ਼ ਏਜੰਸੀ ਹੈ, ਸੋ ਜਿਹੜੀ ਸਿਰਫ 15 ਹੈਗੀਆਂ ਇੰਡੀਆ ਵਿੱਚ, ਸੋ ਵੀ ਆਰ ਵਨ ਆਫ ਦੈਮ। ਸੋ ENZR ਮੈਂਬਰ ਜਿਹੜੇ ਹਾਂ ਜੀ, ਜਿਹੜਾ ਇਹ ਹੁਣੀ ਆਪਣਾ ਨਵਾਂ ਗਰੁੱਪ ਬਣਿਆ ਹੈਗਾ ਸਾਡਾ, ਪਹਿਲਾਂ ਨਿਊਜ਼ੀਲੈਂਡ ਸਪੈਸ਼ਲਿਸਟ ਏਜੰਟਸ ਹੁੰਦੇ ਸੀਗੇ ਤੇ ਹੁਣ ਸਾਨੂੰ ਫੇਰ ਐਜੂਕੇਸ਼ਨ ਨਿਊਜ਼ੀਲੈਂਡ ਵੱਲੋਂ ਰੈਕੋਗਨੀਸ਼ਨ ਮਿਲੀ ਹੈ ਕਿ ਅਸੀਂ ਜਿਹੜੇ ਟੌਪ ਦੇ 15 ਕੰਸਲਟੈਂਟਸ ਹੈਗੇ ਆ ਇੰਡੀਆ ਵਿੱਚ ਐਜੂਕੇਸ਼ਨ ਨਿਊਜ਼ੀਲੈਂਡ ਰੈਕੋਗਨਾਈਜ਼ਡ ਏਜੰਟ ਜਿਹੜੇ ਹੈਗੇ ਆ ਉਹਨਾਂ 'ਚੋਂ ਅਸੀਂ ਇੱਕ ਹੈਗੇ ਹਾਂ। ਸੋ ਉਹਦੇ ਵਿੱਚ ਉਹਨਾਂ ਨੇ ਮਤਲਬ ਕਿ ਇੱਕ ਤੁਹਾਨੂੰ ਇਹੋ ਜਿਹਾ ਸਰਟੀਫਿਕੇਟ ਕਹਿ ਲਓ ਜਾਂ ਮਤਲਬ ਕਿ ਇੱਕ ਕੁਆਲੀਫਿਕੇਸ਼ਨ ਜਾਂ ਆਥੋਰਾਈਜੇਸ਼ਨ ਕਹਿ ਲਈਏ ਜਾਂ ਉਹਨਾਂ ਵੱਲੋਂ ਮੈਂਬਰਸ਼ਿਪ ਕਹਿ ਲਈਏ ਦਿੱਤੀ ਗਈ ਹੈ, ਇਹ ਲੈਣ ਲਈ ਕੀ ਸਟ੍ਰਿਕਟਲੀ ਫੋਲੋ ਕੀਤਾ ਜਾਂਦਾ, ਕੀ ਚਾਮਸ ਵੱਲੋਂ ਰੂਲ ਫੋਲੋ ਕੀਤੇ ਜਾਂਦੇ ਨੇ ਜੋ ਬਾਕੀ ਏਜੰਟਸ ਇਹਨਾਂ ਵਿੱਚ ਨਹੀਂ ਆਏ ਉਹ ਨਹੀਂ ਕਰਦੇ? ਹਾਂਜੀ, ਪਹਿਲੀ ਗੱਲ ਤਾਂ ਇਹੀ ਹੈ ਜੀ ਕਿ ਬਿਲਕੁਲ ਜਿਹੜੀ ਸਲਾਹ ਦੇਣੀ ਹੈਗੀ ਹੈ ਬੱਚੇ ਨੂੰ ਇੱਕ ਪ੍ਰੋਪਰ ਦੇਣੀ ਹੈਗੀ ਹੈ, ਗਾਈਡੈਂਸ ਬਹੁਤ ਠੀਕ ਬਿਲਕੁਲ ਪ੍ਰੋਪਰ ਹੋਣੀ ਚਾਹੀਦੀ ਹੈ ਨਿਊਜ਼ੀਲੈਂਡ ਬਾਰੇ ਐਜ਼ ਅ ਡੈਸਟੀਨੇਸ਼ਨ, ਨਾ ਕਹਿਣ ਦੀ ਹਿੰਮਤ ਰੱਖੀ ਜਾਂਦੀ ਵੀ ਨਹੀਂ ਹੋਣਾ ਕੰਮ। ਬਿਲਕੁਲ, ਅਗਰ ਨਹੀਂ ਹੋ ਰਿਹਾ ਤਾਂ ਨਹੀਂ ਹੋ ਰਿਹਾ ਕਿਉਂਕਿ ਇਹੀ ਚੀਜ਼ਾਂ ਕਰਕੇ ਸਾਡਾ ਸਕਸੈਸ ਰੇਟ ਬਹੁਤ ਉੱਪਰ ਹੈਗਾ ਹੈ। ਪਹਿਲੀ ਗੱਲ ਤਾਂ ਇਹੀ ਦੇਖੀ ਜਾਂਦੀ ਹੈ ਉਸ ਗਰੁੱਪ 'ਚ ਆਉਣ ਲਈ ਕਿ ਤੁਹਾਡਾ ਸਕਸੈਸ ਰੇਟ ਕਿੰਨਾ ਹੈਗਾ। ਦੂਸਰੀ ਗੱਲ ਇਹੀ ਹੈ ਕਿ ਮਤਲਬ ਕਿ ਤੁਸੀਂ ਸਟੂਡੈਂਟਸ ਨੂੰ ਕਿਹੜੇ ਕਿਹੜੇ ਕਾਲਜ ਯੂਨੀਵਰਸਿਟੀਜ਼ 'ਚ ਪਾ ਰਹੇ ਹੋ ਤਾਂ ਉੱਥੇ ਜਾ ਕੇ ਸੈਟੀਸਫਾਈਡ ਸੀਗੇ ਕਿ ਨਹੀਂ ਸੀਗੇ, ਇਹ ਸਾਰੀ ਚੀਜ਼ਾਂ ਐਜੂਕੇਸ਼ਨ ਨਿਊਜ਼ੀਲੈਂਡ ਵਾਲੇ ਹੈਗੇ ਆ, ਕਿਆ ਕਹਿੰਦੇ INZ ਇਮੀਗ੍ਰੇਸ਼ਨ ਨਿਊਜ਼ੀਲੈਂਡ ਵਾਲੇ, ਇਹਨਾਂ ਨੇ ਸਾਰਾ ਕੁਝ ਨੋਟ ਕੀਤਾ ਤੇ ਉਸ ਤੋਂ ਬਾਅਦ ਮਤਲਬ ਕਿ ਸਾਨੂੰ ਇਹ ਜਿਹੜੀ ਆਥੋਰਾਈਜੇਸ਼ਨ ਹੈ ਉਹ ਐਲੀਟ ਗਰੁੱਪ ਜਾਂ ਇਹ ਹੈਗਾ 15 ਦਾ ਮਤਲਬ ਕਿ ਇਹਦੀ ਮੈਂਬਰਸ਼ਿਪ ਮਤਲਬ ਕਿ ਸਾਡੇ ਕੋਲ ਹੈਗੀ ਹੈ ਇਸ ਟਾਈਮ, ਤੇ ਇਹ ਮਤਲਬ ਕਿ ਇਹ ਮੈਂਬਰਸ਼ਿਪ ਜਿਹੜੀ ਹੈਗੀ ਹੈ, ਪਹਿਲਾਂ ਤੁਹਾਨੂੰ ਜਿਸ ਤਰ੍ਹਾਂ NZSA ਅਸੀਂ ਕਾਫੀ ਸਾਲ ਉਹਦੇ ਮੈਂਬਰ ਵੀ ਰਹੇ ਹਾਂ। ਸੋ ਅਸੀਂ ਕਾਫੀ ਸਾਲਾਂ ਤੋਂ ਜਿਹੜਾ ਇਹਨਾਂ ਦੇ ਐਲੀਟ ਗਰੁੱਪਸ ਹੈ ਉਹਦੇ ਵਿੱਚ ਰਹੇ ਹਾਂ, ਉਹ ਇਸ ਲਈ ਰਹੇ ਹਾਂ ਕਿ ਮਤਲਬ ਕਿ ਸਾਡਾ ਜਿਹੜਾ ਟਰੈਕ ਰਿਕਾਰਡ ਹੈਗਾ ਨਿਊਜ਼ੀਲੈਂਡ ਸਟੂਡੈਂਟ ਵੀਜ਼ਾ ਦਾ, ਸਕਸੈਸ ਰੇਟ ਉਹ ਬਹੁਤ ਉੱਪਰ ਹੈ, ਉਹ ਸਟੂਡੈਂਟਸ ਜਿਹੜੀਆਂ ਸਾਡੀ ਸਰਵਿਸਿਜ਼ ਤੋਂ ਬਿਲਕੁਲ ਸੈਟੀਸਫਾਈਡ ਹੈਗੇ ਜੀ। ਬਿਲਕੁਲ, ਸੋ ਅੱਜ ਵੀ ਉਮੀਦ ਕਰਦੇ ਹਾਂ ਦਰਸ਼ਕ ਵੀ ਸੈਟੀਸਫਾਈਡ ਹੋਣਗੇ ਜਿਹੜੇ ਸਾਡੇ ਸਟੂਡੈਂਟ ਦਰਸ਼ਕ ਰੂਪ ਵਿੱਚ ਸਾਡੇ ਨਾਲ ਜੁੜੇ ਹੋਏ ਆ। ਅੱਜ ਵੀ ਇਨਫੋਰਮੇਸ਼ਨ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ, ਸਮਾਂ ਨਹੀਂ ਅਲਾਓ ਕਰ ਰਿਹਾ, ਆਸਟ੍ਰੇਲੀਆ ਬਾਰੇ ਵੀ ਡਿਸਕਸ਼ਨ ਕਰਨੀ ਸੀ, ਉਹਨਾਂ ਬਾਰੇ ਵੀ ਕਾਫੀ ਐਕਸਪਰਟਾਈਜ਼ ਜਿਹੜੀ ਇਹਨਾਂ ਨੂੰ ਹਾਸਲ ਆ, ਬਟ ਨੈਕਸਟ ਸ਼ੋਅ ਦੇ ਵਿੱਚ ਆਸਟ੍ਰੇਲੀਆ ਨਿਊਜ਼ੀਲੈਂਡ ਨੂੰ ਲੈ ਕੇ ਜ਼ਿਆਦਾਤਰ ਡਿਸਕਸ ਕਰਾਂਗੇ, ਵਾਅਦਾ ਤੁਹਾਡੇ ਨਾਲ। ਅਤੇ ਅੱਜ ਕੈਨੇਡਾ ਨੂੰ ਲੈ ਕੇ ਜਾਂ ਨਿਊਜ਼ੀਲੈਂਡ ਨੂੰ ਲੈ ਕੇ ਮਨ ਦੇ ਵਿੱਚ ਕੋਈ ਵੀ ਸਵਾਲ ਆ ਰਿਹਾ ਸਾਂਝਾ ਕੀਤਾ ਜਾ ਸਕਦਾ ਇਹਨਾਂ ਦੇ ਨੰਬਰਾਂ 'ਤੇ ਕਾਲ ਕਰਕੇ, ਮੈਸੇਜ ਕਰਕੇ, ਐਡਰੈਸ 'ਤੇ ਵਿਜ਼ਿਟ ਕਰਕੇ। ਸਮਾਂ ਨਹੀਂ ਅਲਾਓ ਕਰ ਰਿਹਾ ਇਸ ਸ਼ੋਅ ਨੂੰ ਅੱਗੇ ਵਧਾਉਣ ਦਾ, ਬਸ ਕੱਲ੍ਹ ਇਸੇ ਸ਼ੋਅ ਨੂੰ ਪਰ 3:30 ਵਜੇ ਮੁੜ ਪ੍ਰਚਾਰਿਤ ਕੀਤਾ ਜਾਏਗਾ, ਤੁਸੀਂ ਤਾਂ ਵੀ ਦੇਖ ਸਕਦੇ ਹੋ। ਅੱਜ ਦੇ ਸ਼ੋਅ ਦੇ ਵਿੱਚ ਆਉਣ ਲਈ ਗੱਲਾਂ ਕਰਨ ਲਈ ਰਾਹੁਲ ਜੀ ਬਹੁਤ ਬਹੁਤ ਧੰਨਵਾਦ। ਧੰਨਵਾਦ।
ਧੰਨਵਾਦ ਸਾਰੇ ਦਰਸ਼ਕਾਂ ਦਾ, ਟੈਕਨੀਕਲ ਟੀਮ ਦਾ ਜਿੰਨਾ ਸਦਕਾ ਸ਼ੋਅ ਤੁਹਾਡੇ ਤੱਕ ਪਹੁੰਚ ਰਿਹਾ। ਅੱਜ ਦੇ ਸ਼ੋਅ ਨੂੰ ਇੱਥੇ ਖਤਮ ਕਰਦੇ ਹਾਂ। ਆਪਣੇ ਦੋਸਤ ਅਮਨ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।